Welcome to another episode of the Okanagan podcast. Today, Kelowna the Jaz Grewal, mortgage specialist, RBC the now. Thank you for coming. Thank you, Jewan. Thank you for inviting me. ਬਹੁਤ ਸੋਹਣਾ ਲੱਗਿਆ ਤੁਸੀਂ ਪੋਡਕਾਸਟ ਸ਼ੁਰੂ ਕੀਤਾ ਇੱਥੇ ਆਪਣੀ ਕਮਿਊਨਿਟੀ ਨੂੰ ਅਵੇਅਰ ਕਰਨ ਲਈ ਸਪੈਸ਼ਲੀ ਕਲੋਨੇ ਓਕਨਾਗਨ ਦੇ ਵਿੱਚ ਜਿਸ ਕਜ਼ ਸਾਰੀ ਉੱਥੇ ਇਹਨਾਂ ਦੇ ਰੇਡੀਓ ਸ਼ੋਅ ਵਗੈਰਾ ਹੈਗੇ ਆ ਪਰ ਆਪਣੀ ਲੋਕਲ ਕਮਿਊਨਿਟੀ ਲਈ ਜਿਹੜੀ ਤੁਸੀਂ ਨੌਲੇਜ ਪ੍ਰੋਵਾਈਡ ਕਰ ਰਹੇ ਹੋ ਤੁਹਾਡੇ ਪ੍ਰੀਵੀਅਸ ਪੋਡਕਾਸਟ ਤੇ ਹੁਣ ਜਿਹੜੇ ਅੱਜ ਕਰਨਾ ਆਪਾਂ in the future I think it'll be very beneficial. Looking forward to it. Mortgage discussion very important, right? Make or break real estate ਦੇ ਵਿੱਚ ਹੈਗਾ. Yep. Right? ਇਹਦੇ ਵਿੱਚ ਗਲਤੀ ਕਰਨ ਨੂੰ ਬਹੁਤ ਔਖਾ ਹੋ ਸਕਦਾ and ਇਹ knowledge ਬੰਦੇ ਨੂੰ ਦੇਣੀ ਪੈਣੀ ਹੈ ਜਿਹੜੇ question ਬੰਦੇ ਨੂੰ ਪਤਾ ਨਹੀਂ ਪੁੱਛਣ ਨੂੰ ਪਤਾ ਨਹੀਂ. So ਆਪਾਂ ਉਹ knowledge ਦੇਵਾਂਗੇ ਵੀ ਕੀ ਪੁੱਛਣਾ ਕੀ paperwork ਚਾਹੀਦਾ first time home buyer ਦਾ variable versus fixed rate, right? ਇਹ ਸਾਰੀਆਂ ਗੱਲਾਂ ਆਪਾਂ ਅੱਜ ਕਰੂੰਗੇ. ਜ਼ਰੂਰ. So ਮੈਨੂੰ ਪਹਿਲਾਂ ਦੱਸ ਵੀਰੇ ਕਿਵੇਂ mortgage ਦੇ ਵਿੱਚ ਤੁਸੀਂ ਗਏ? well mortgage ਦੇ ਵਿੱਚ ਮੈਂ intention ਨਹੀਂ ਸੀਗੀ mortgage industry ਚ ਆਉਣ ਦੀ. Went to school to become a chiropractor. Went to UBCO. ਤੇ ਜਦੋਂ ਮੈਂ ਸਕੂਲ ਜਾ ਰਿਹਾ ਸੀਗਾ I started working for the Green Bank TD. ਉਦੋਂ part time ਮੈਂ ਸਕੂਲ ਜਾਂਦਾ ਹੋਇਆ ਕਰਦਾ ਸੀਗਾ so I wanted to take a year break. ਮੈਨੂੰ full time ਉੱਥੇ position ਮਿਲ ਗਈ so things lined up. I just ended up becoming a banker. ਤੇ family ਨੇ ਕੀ ਕਿਹਾ ਸੀ ਜਦੋਂ chiropractor ਛੱਡ ਕੇ bank ਕੋਲ ਗਿਆ? Family is very supportive. Very good. Very good. So they just want us to do something that we're happy doing, be successful in. So anything worth doing is doing well. ਮੈਂ ਵੀ medical line ਛੱਡ ਕੇ the real estate ਪੈ ਗਿਆ ਸੀ. Exactly. Medical lines and now ਹੁਣ ਅਸੀਂ real estate ਚ so I'd say very happy my decision ਬਣਾਇਆ. Right, up in Okanagan real estate market very hot. Right, ਇੱਥੇ competition ਵੀ ਥੋੜੀ ਹੈਗੀ ਆ. Right, not as much competition ਸਰੀ ਵਾਂਗੂ and so ਇੱਥੇ ਵਧੀਆ opportunity ਆਪਾਂ ਨੂੰ ਮਿਲ ਗਈ and ਆਪਣਾ 2021 boom ਦੇ ਵਿੱਚ right ਮੇਰੇ ਇੱਥੇ full time job ਬਣ ਗਈ ਇਹਦੇ ਵਿੱਚ. ਨਹੀਂ ਸਹੀ ਗੱਲ ਕਹੀ ਆ competition aside because ਹੁਣ Okanagan Valley ਦੇ ਵਿੱਚ I mean we sell real estate in billions and mortgages multiples of that because refinance ਹੁੰਦਾ ਵਾ renewal ਆਉਂਦੀਆਂ ਨੇ so mortgage business is more than what real estate business is, right? ਇਹ ਵੀ ਗੱਲ ਆਪਾਂ ਬਾਅਦ ਚ ਯਾਦ ਕਰਾਂਗੇ equity ਦੇ refinance ਆਪਾਂ ਜ਼ਰੂਰ ਦੱਸੀਏ ਸਾਰਿਆਂ ਨੂੰ. ਹਾਂਜੀ ਜ਼ਰੂਰ. So I don't look at it as competition. ਮੈਂ ਇਸ business ਤਾਂ ਆ ਕਿਉਂਕਿ ਮੈਨੂੰ ਇੱਕ ਗੈਪ ਮਿਲਿਆ ਮੈਂ ਦੇਖਿਆ ਕਿ ਆਪਣੀ ਕਮਿਊਨਿਟੀ ਦੇ ਵਿੱਚ ਮੋਸਟਲੀ ਜਦੋਂ ਘਰ ਲੈਂਦੇ ਆ ਜਾਂ ਮੋਰਗੇਜ ਦਾ ਕੁਐਸਚਨ ਹੁੰਦੇ ਆ ਉਹ ਇੱਕ ਬੰਦੇ ਕੋਲੇ ਜਾਂਦੇ ਆ ਜਿਹੜੀ ਸਲਾਹ ਮਿਲ ਗਈ ਜਾਂ ਸਲਾਹ ਵੀ ਨਹੀਂ ਮਿਲੀ ਉਹਨਾਂ ਨੇ ਇੱਕ ਪ੍ਰੋਡਕਟ ਆਫਰ ਕੀਤਾ ਉਹਦੇ ਤੇ ਸਾਈਨ ਕਰਾ ਲੈਣੇ ਆ ਕਿ ਸਾਨੂੰ ਐਕੁਇਟੀ ਮਿਲ ਰਹੀ ਹੈ ਰੀਫਾਈਨੈਂਸ 'ਚ ਜਾਂ ਘਰ ਮਿਲ ਰਿਹਾ ਵਾ ਅਸੀਂ ਮੋਰਗੇਜ ਤੇ ਸਾਈਨ ਕਰ ਦੇਣੇ ਆ ਰਾਈਟ ਪਰ ਜਿਹੜੀ ਮੋਰਗੇਜ ਦੀ ਕਮਿਟਮੈਂਟ ਹੁੰਦੀ ਆ ਉਹ ਟਰਮ ਚਾਹੇ 5 ਸਾਲ ਦੀ ਹੋਵੇ ਪਰ ਐਕਚੁਅਲੀ ਉਹ 25 ਸਾਲਾਂ ਦੀ 30 ਸਾਲਾਂ ਦੀ essentially ਲਾਈਫ ਟਾਈਮ ਦੀ ਕਮਿਟਮੈਂਟ ਹੁੰਦੀ ਆ especially ਹੁਣ ਜਿਹੜੀ এনवायरमेंट 'ਚ ਹੁਣ ਅਸੀਂ ਹੈਗੇ ਆ ਆਪਾਂ ਜਿਵੇਂ ਘਰ ਦੇਖੇ ਸੀਗੇ 2020 2021 ਜਿਹੜੇ ਵਿਕ ਰਹੇ ਸੀਗੇ mortgage rates were below 1%. Now they're at 5.5%. So variable versus fixed ਜਿਹੜੀ ਆਪਾਂ ਗੱਲ ਕਰਾਂਗੇ ਜਦੋਂ ਉਹਨਾਂ ਨੇ variable rate ਤੇ ਸਾਈਨ ਕੀਤੇ ਪਤਾ ਨਹੀਂ ਸੀਗਾ ਉਹਦੇ ਤੇ ਦੇਖ ਲਿਆ 5 year variable 1.85 rate ਸਾਡੀ ਇੰਨੀ ਪੇਮੈਂਟ ਆ in their head thinking it's a 5 year payment plan we're good ਪਰ ਜਦੋਂ ਰੇਟ ਵਧਣ ਲੱਗੇ ਮੈਨੂੰ ਫੋਨ ਲੱਗ ਗਿਆ ਰੇਟ ਵੱਧ ਗਏ ਹੁਣ ਸਾਡੀ ਇਨਕਮ ਹੈ ਨਹੀਂ ਇੰਨੀ ਓਕੇ ਚਲੋ ਜੀਵਨ ਕੰਟਰੈਕਟਰ ਦਾ ਨੰਬਰ ਦਿਓ ਅਸੀਂ ਬੇਸਮੈਂਟ ਸਵੀਟ ਬਣਾਉਣਾ ਬਿਲਕੁਲ ਹੋਰ ਸਵੀਟਾਂ ਪਾ ਦੋ so ਇਹ ਗੱਲਾਂ ਪਹਿਲਾਂ ਕਰਨੀਆਂ ਬਹੁਤ ਜ਼ਰੂਰੀ ਆ so thank you for having me ਆਪਾਂ ਇਹ ਗੱਲਾਂ ਕਰਾਂਗੇ ਰਾਈਟ ਸਲਾਹ ਦਵਾਂਗੇ so ਆਪਾਂ ਇੱਥੇ ਸ਼ੁਰੂ ਕਰ ਲਈਏ ਫਿਰ ਜਸ ਜਦੋਂ ਕਲਾਇੰਟ ਤੇਰੇ ਕੋਲ ਆਉਂਦਾ ਰਾਈਟ ਪਹਿਲੀ ਕਨਵਰਸੇਸ਼ਨ ਕੀ ਹੁੰਦੀ ਆ ਕੀ ਚਾਹੀਦਾ ਉਹਨੂੰ ਡਾਕੂਮੈਂਟ ਰਾਈਟ ਕੀ ਤੂੰ ਉਹਦੇ ਬਾਰੇ ਦੇਖਣਾ so I take a step back so ਘਰ ਲੈ ਰਹੇ ਹੋ ਤੁਸੀਂ ਤੁਹਾਨੂੰ ਬਹੁਤ ਪਸੰਦ ਆ ਘਰ what are your intentions
because the more open they are, the right way I can structure the mortgage. ਹਨਾ ਕਈ ਵਾਰੀ ਹੁੰਦਾ ਵਾ ਵੀ ਸਾਨੂੰ ਬਸ ਆਹ ਘਰ ਲੈਣਾ ਵਾ, ਅਸੀਂ ਇਹਦੇ ਵਿੱਚ ਰਹਿਣਾ, ਹਨਾ। ਸੋ ਪਰ ਜੇ ਮੈਂ ਇਹ ਕੁਐਸਚਨ ਨਾ ਪੁੱਛਾਂ ਕਿ ਕਿੰਨਾ ਚਿਰ ਰਹਿਣਾ, the mortgage depends on that. What are your future plans after 2 years, 3 years? Thing, right? Yeah. ਮੈਨੂੰ ਦੇਖਣਾ ਪੈਣਾ ਵੀ ਇਹ ਫਰਸਟ ਟਾਈਮ ਹੋਮ ਆ ਕਿ ਪੱਕਾ ਹੋਮ ਆ। ਕਿ ਤੁਸੀਂ ਇਹਨੂੰ eventually ਇਹ ਤੁਸੀਂ ਹੁਣ ਲੈ ਕੇ ਇਹਨੂੰ ਰੈਂਟਲ ਚ ਕਨਵਰਟ ਕਰਨਾ ਵਾ 2-3 ਸਾਲਾਂ ਤਾਈਂ, that way I can give you the right product, right salah, or you have existing properties that you want to leverage to buy this one. I need to know the full picture. ਹੁਣ ਕਈ ਬੰਦੇ ਨੇ 1-2 ਸਾਲ ਫਲਿੱਪ ਹੀ ਕਰਨਾ, they know flip ਕਰਨਾ, yeah, or right? it's so you a gotta make flip. sure it's open. You gotta make sure it's open. That's fine too, right? If you're ਜੇ ਤੁਹਾਡੀ ਇੰਟੈਂਸ਼ਨ ਆ ਕਿ ਅਸੀਂ ਇਹਦੇ ਵਿੱਚ 6 ਮਹੀਨੇ ਸਾਲ ਰਹਿ ਕੇ ਫਲਿੱਪ ਕਰ ਦੇਣਾ ਵਾ, that's okay too. ਨਾ ਬਕੇ ਤੁਸੀਂ ਗੱਲ ਦੱਸੋਗੇ ਫਿਰ ਆਪਾਂ ਬੈਸਟ ਹੈਲਪ ਕਰ ਸਕਦੇ। Exactly. Yeah. So yeah. ਐਂਡ ਸੋ ਆਪਣੇ ਇੰਟੈਂਸ਼ਨ ਉਤੇ ਹੋ ਗਿਆ, ਐਂਡ ਕੀ ਡਾਕੂਮੈਂਟ ਬੰਦੇ ਨੂੰ ਚਾਹੀਦੇ ਆ, ਇਨਕਮ ਕਿਵੇਂ ਹਿਸਾਬ ਨਾਲ ਹੋਣੀ ਪੈਣੀ ਆ, ਰਾਈਟ? ਸੋ ਆਏ ਸ਼ੁਰੂ ਕਰੀਏ ਵੀ 8 ਲੱਖ ਦਾ ਘਰ ਤੇ, ਰਾਈਟ? ਆਪ ਨੂੰ ਕਿੰਨੀ ਇਨਕਮ ਰਫਲੀ ਚਾਹੀਦੀ ਹੈ ਫੈਮਿਲੀ ਦੇ ਵਿੱਚ? ਸੋ 8 ਲੱਖ ਦੇ ਘਰ ਤੇ ਰਫਲੀ ਅੱਜ ਦੀ ਮਾਰਕੀਟ ਦੇ ਹਿਸਾਬ ਨਾਲ ਆਬਵੀਅਸਲੀ ਪਿਛਲੇ 2 ਸਾਲਾਂ ਤੋਂ ਜਦੋਂ ਰੇਟ ਵਧਣ ਲੱਗੇ ਆ, ਮੋਰਗੇਜ ਕੁਆਲੀਫਿਕੇਸ਼ਨ ਟਫਰ ਹੋ ਗਈ, ਸੋ ਵੀ ਨੀਡ ਮੋਰ ਇਨਕਮ। ਅੱਜ ਦੇ ਹਿਸਾਬ ਨਾਲ 8 ਲੱਖ ਦੇ ਘਰ ਤੇ 20% ਡਾਊਨ ਪੇਮੈਂਟ ਤੁਹਾਨੂੰ anywhere between 140,000-160,000 depending on ਕਿ ਮਿਲੀਅਨ ਤੇ ਗਏ ਫਿਰ ਆਪਣਾ, ਜੇ ਮਿਲੀਅਨ ਤੇ ਚਲੇ ਜਾਂਦੇ ਹੋ ਫਿਰ ਤੁਹਾਨੂੰ 160-165-7 ਬਟ ਡਿਪੈਂਡ ਕਰਦਾ ਅਦਰ ਲਾਇਬਿਲਿਟੀਆਂ ਉਹਨਾਂ ਦੀਆਂ ਕੀ ਨੇ, ਹਨਾ। ਜੇ ਤਾਂ ਇਕੱਲਾ ਸਾਰਾ ਕੁਝ ਪੇਡ ਆਫ ਆ, ਕੋਈ ਲਾਈਨ ਆਫ ਕ੍ਰੈਡਿਟ ਨਹੀਂ, ਕੋਈ ਕਾਰ ਲੋਨ ਨਹੀਂ ਹੈਗੇ, ਤਾਂ ਵਾਲੀਆਂ ਇਨਕਮ ਵੈਲਿਡ ਨੇ। ਜੇ ਉਹਨਾਂ ਦੇ ਕੋਲ ਕਾਰ ਲੋਨ ਆ ਤੇ $600 ਮਹੀਨੇ ਦੀ ਕਾਰ ਦੀ ਪੇਮੈਂਟ ਜਾਂਦੀ ਆ, then obviously we need more income. or pay off ਕਰ ਸਕਦੇ, ਹਾਂਜੀ, if the ਕਿ ਜੋਗੇ ਹੈਗੇ, or pay, ਹਾਂ ਜੇ ਉਹ ਪੇ ਆਫ ਕਰ ਸਕਦੇ ਆ, ਸੋ ਫਿਰ ਉਦੋਂ ਲੈਂਡਰ ਪੁੱਛ ਲੈਂਦਾ ਵੀ ਅਸੀਂ ਇਨਕਮ ਇਹ ਯੂਜ਼ ਕਰ ਸਕਦੇ ਹਾਂ, ਕੁਆਲੀਫਾਈ ਕਰ ਸਕਦੇ ਹਾਂ। ਕੰਡੀਸ਼ਨਾਂ ਇਹ ਨੇ ਵੀ ਆ ਡੈਟ ਆਪਾਂ ਪੇਡ ਐਂਡ ਕਲੋਜ਼ ਕਰਨੀ ਤੇ ਆਪਣੇ $1 million ਕਰਤੇ, ਸੋ ਕਿ ਆਪਣਾ ਘਰ 999 ਆ ਤੇ $1 million ਦਾ ਫਿਰ ਉਹ ਚੇਂਜ ਹੋ ਜਾਂਦਾ, ਰਾਈਟ? ਕਰਕੇ ਮਿਲੀਅਨ ਤੋਂ ਥੱਲੇ ਆਪਾਂ 20% ਤੋਂ ਥੱਲੇ ਲੋਨ ਚੱਕ ਸਕਦੇ ਤੇ ਮਿਲੀਅਨ ਤੋਂ ਉੱਤੇ ਨਹੀਂ 20% ਤੋਂ ਥੱਲੇ। ਹਾਂਜੀ, so 999,000 is ਆਪਣੀ qualifies for CMHC and other insurers. So ਆਪਣੇ ਕੈਨੇਡਾ ਦੇ ਵਿੱਚ ਇਦਾਂ ਵਾ ਕਿ ਜਦੋਂ ਘਰ ਲੈਣੇ ਹੋ you can't buy it on 100% loan. So you have to put it. America ਪਹਿਲਾਂ ਸੀ, right? 2008 ਦਾ। Yeah, 100% finance. Yeah, exactly, 0% down. They still have it. It's ਉਹਨਾਂ ਦੇ FHA loan ਕਹਿੰਦੇ ਆ 2.5% down. So that's nothing. Yeah. ਪਰ ਆਪਣੇ ਹੈਗਾ ਕਿ so it's tier based. So ਪਹਿਲੇ 5 ਲੱਖ ਤੇ 500,000 it's 5% down. The next 500,000 to 999,999 is 10%. Okay. So ਪਹਿਲੇ 5 ਲੱਖ ਤੇ minimum down ਹੋ ਗਿਆ 25,000 ਤੇ let's say ਜੇ ਘਰ 6 ਲੱਖ ਦਾ, so that 100,000 will be 10%. So ਤੁਹਾਡੀ 6 ਲੱਖ ਦੇ ਘਰ ਤੇ minimum down payment would be 35,000. So and then anything above, it's not tier based. Anything above a million and above, it's 20% minimum. Okay. Yeah. And then on here too, our first time home buyer, right? So 5 ਲੱਖ ਤੋਂ ਥੱਲੇ ਆਪਣੇ ਕਲੋਨੀ ਦੇ ਵਿੱਚ, ਲੋਅਰ ਮੇਨਲੈਂਡ ਦੇ ਵਿੱਚ I believe 7.5 ਲੱਖ ਬਣਦਾ ਕਿ 8.5 ਲੱਖ ਦੇ ਥੱਲੇ ਹੋ ਸਕਦਾ, but ਆਪਣਾ ਓਕਨਾਗਨ ਦੇ ਵਿੱਚ 5 ਲੱਖ ਤੋਂ ਥੱਲੇ। So first time home buyer ਨੂੰ ਕੀ ਮਿਲਦੇ ਸਪੈਸ਼ਲ ਚੀਜ਼ਾਂ? First time home buyer ਨੂੰ so obviously this is maybe a bit more of an accountant question. So land transfer tax, so the lawyer does that, so if they qualify as a first time home buyer, so roughly 6 ਤੋਂ 8,000 ਤੁਸੀਂ ਬਚਾ ਸਕਦੇ ਜੇ property transfer tax ਬਣੂਗਾ। Yeah, so ਜੇ first time home buyer ਹੋ, ਤੁਸੀਂ 5 ਲੱਖ ਦਾ ਘਰ ਲੈਣੇ ਹੋ, ਤੁਹਾਡਾ land transfer tax 100% waive ਹੋ ਜਾਂਦਾ। So on a 500,000 it's about $8,000 save ਕਰਦੇ ਹੋ। ਉਦੋਂ ਬਾਅਦ 5 ਲੱਖ ਤੋਂ 5.25 ਤੱਕ it's tier based, so partial cost save up to 525.
anything beyond 525 ਤੁਹਾਨੂੰ ਫਿਰ ਵੀ ਆਪਣਾ ਲੈਂਡ ਟ੍ਰਾਂਸਫਰ ਟੈਕਸ ਦੇਣਾ ਪੈ ਜਾਂਦਾ। ਪਰ ਜੇ ਤੁਸੀਂ ਫਰਸਟ ਟਾਈਮ ਹੋਮ ਬਾਇਰ ਹੋ ਤੇ ਤੁਸੀਂ ਬ੍ਰੈਂਡ ਨਿਊ ਕੰਸਟਰਕਸ਼ਨ ਬਿਲਟ, ਉਹਦੀ ਲਿਮਿਟ ਅੱਡ ਆ। Okay. So you might be able to save GST depending on your qualification. So ਉਹ ਤੁਹਾਨੂੰ ਤੁਹਾਡਾ lawyer ਤੁਹਾਨੂੰ ਜ਼ਿਆਦਾ ਹਰੇਕ ਕੇਸ ਆਪਣੇ ਡਿਫਰੈਂਟ ਹੁੰਦੇ ਆ। ਮੈਨੂੰ ਕਿ ਜਾਜ਼ ਨੂੰ ਜ਼ਰੂਰ ਫੋਨ ਕਰੋ ਤੇ ਆ ਹੈਪੀ ਟੂ ਹੈਲਪ। ਤੇ ਹੋਰ ਆਪਣੇ ਹੁਣ ਕਿੰਨੇ ਸਾਲ ਜੌਬ ਐਕਸਪੀਰੀਅੰਸ ਤੇ ਡਿਫਰੈਂਸ ਕਿ ਤੁਸੀਂ ਸੈਲਫ ਇੰਪਲੋਇਡ ਆ ਤੇ ਕਿ ਤੁਸੀਂ ਕਿਸੇ ਵਾਸਤੇ ਕੰਮ ਕਰਦੇ ਆ, ਉਹ ਵੀ ਮੈਨੂੰ ਪਤਾ ਹੋਵੇਗਾ। ਯਾ ਸੋ ਸੈਲਫ ਇੰਪਲੋਇਡ ਦਾ ਮੈਂ ਥੋੜਾ ਜਿਹਾ ਡੀਪ ਜਾਊਂਗਾ ਕਿਉਂਕਿ ਮੇਰੇ ਕਲਾਇੰਟੇਲ ਮੋਸਟਲੀ ਆਪਣੇ ਬਹੁਤ ਕਲਾਇੰਟ ਸੈਲਫ ਇੰਪਲੋਇਡ ਬਿਜ਼ਨਸਮੈਨ। ਯਾ ਸੋ yeah, maybe we'll start with that. So self-employed clients mostly I specialize in self-employed clients because my background commercial banking, just so I know how to read the financial statements on the business side. ਆਪਣੀ ਕਮਿਊਨਿਟੀ ਦੇ ਵਿੱਚ ਇਹ ਬਹੁਤ ਇੰਪੋਰਟੈਂਟ ਆ ਕਿਉਂਕਿ ਕਈ ਵਾਰੀ ਆਪਾਂ ਟੈਕਸ ਸੇਵ ਕਰਨ ਦੇ ਮਾਰੇ ਪਰਸਨਲ ਇਨਕਮ ਘੱਟ ਸ਼ੋ ਕਰ ਦਿੰਨੇ ਆ ਜਾਂ ਬਿਜ਼ਨਸ ਦੀ ਵੀ ਇਨਕਮ ਘੱਟ ਸ਼ੋ ਕਰਦੇ ਆ। ਇਹ ਬਹੁਤ ਇੰਪੋਰਟੈਂਟ ਆ ਕਿ ਆਪਾਂ ਸਹੀ ਇਨਕਮ ਸੇਵ ਕਰੀਏ ਕਿਉਂਕਿ there is still tax strategies to save that tax। ਮੇਰਾ ਹੈਗਾ ਵੀ ਟੈਕਸ ਦੇਵਾਂ ਤੇ ਮੈਂ ਮੌਰਗੇਜ ਫਿਰ ਲੈ ਸਕਦਾ। ਨਹੀਂ, ਤੁਸੀਂ ਟੈਕਸ ਫਿਰ ਵੀ ਸੇਵ ਕਰ ਸਕਦੇ ਹੋ। there is a right way to do it too। so income ਕੋਈ ਨਹੀਂ ਡਿਕਲੇਅਰ ਕਰਨਾ is not the right way। Yeah, exactly। like I can ਮੈਂ ਹੁਣ ਕਈ ਮੌਰਗੇਜਾਂ ਹੁਣ ਆਲੇ ਇਨਵਾਇਰਨਮੈਂਟ 'ਚ ਵੀ ਕੀਤੀਆਂ ਨੇ ਅਪਰੂਵ, ਜਿਨ੍ਹਾਂ ਨੇ ਵੈਰੀ ਲੋ ਪਰਸਨਲ ਇਨਕਮ ਡਿਕਲੇਅਰ ਕੀਤੀ ਸੀਗੀ ਪਰ ਉਹਨਾਂ ਦਾ ਬਿਜ਼ਨਸ ਰੈਵਨਿਊ ਹੈਗਾ। ਬਟ ਇਹ ਡਿਕਲੇਅਰ ਕਰਨੀਆਂ ਬਹੁਤ ਜ਼ਰੂਰੀ ਆ ਕਿਉਂਕਿ ਜਦੋਂ ਅਸੀਂ ਮੌਰਗੇਜ ਕਰਦੇ ਹਾਂ ਜਿਹੜੇ ਤੁਸੀਂ ਐਕਸਪੈਂਸ ਡਿਕਲੇਅਰ ਕੀਤੇ ਆ ਹਨਾ, ਉਹ ਅਸੀਂ ਐਡ ਬੈਕ ਬਹੁਤ ਜ਼ਿਆਦਾ ਕਰ ਸਕਦੇ ਹਾਂ। Yeah, so it's very important to declare it and then you use as much write-offs as you want। ਇਹਦੇ ਬਾਰੇ ਮੈਨੂੰ ਵੀ ਨੌਲੇਜ ਚਾਹੀਦੀ ਹੈ ਕਿਉਂਕਿ ਮੈਂ ਬਹੁਤ ਐਕਸਪੈਂਸ ਡਿਕਲੇਅਰ ਕਰਦਾ। Yeah, no, that's good। ਮੈਂ ਮੋਸਟ ਸਾਰੇ ਮੇਰੇ ਰੀਅਲ ਏਸਟੇਟ ਦੇ ਵਿੱਚ ਕਿੰਨੇ ਖਰਚੇ ਮੈਂ ਗੈਸ, ਗੱਡੀ ਦੇ, ਕੱਪੜਿਆਂ ਦੇ, ਹੋਰ ਚੀਜ਼ ਬਹੁਤ ਕੁਝ ਡਿਕਲੇਅਰ ਕਰਦਾ। ਸੋ ਐਡ ਬੈਕ ਕਿਵੇਂ ਹੁੰਦਾ? Add back, it's basically the same as so ਅਸੀਂ ਬਿਜ਼ਨਸ ਰੈਵਨਿਊ ਦੇਖਦੇ ਹਾਂ ਜਿਹੜੇ ਤੁਹਾਡੇ ਬਿਜ਼ਨਸ ਐਸੈਂਸ਼ੀਅਲ ਐਕਸਪੈਂਸਸ ਹੈਗੇ ਆ ਤੇ ਜਿਹੜੇ ਪਰਸਨਲ ਆ ਉਹਦਾ ਅਸੀਂ we can pick and choose। So depreciation, it's not really a real expense, right? Depreciation ਜਦੋਂ ਅਸੀਂ ਡਿਕਲੇਅਰ ਕਰਦੇ ਹਾਂ ਕੋਈ ਤੁਸੀਂ ਚੀਜ਼ ਬਾਈ ਕਰਦੇ ਹੋ ਉਹਦੀ ਤੁਸੀਂ ਐਗਜ਼ੈਕਟਲੀ ਉਹ ਅਸੀਂ ਐਡ ਬੈਕ ਕਰ ਸਕਦੇ ਹਾਂ। ਫਾਰਮਰ ਵਾਸਤੇ ਇਕਵਿਪਮੈਂਟ ਦੀ ਡਿਪਰੀਸ਼ੀਏਸ਼ਨ ਐਗਜ਼ੈਕਟਲੀ ਵਨ ਟਾਈਮ ਐਕਸਪੈਂਸਸ। ਸੋ ਜੇ ਤੁਸੀਂ ਬਿਜ਼ਨਸ 'ਚ ਕੋਈ ਫਾਰਮਰਾਂ ਨੇ ਟਰੈਕਟਰ ਲੈ ਲਿਆ, ਗੱਡੀਆਂ ਲੈ ਲਈਆਂ, ਇਕਵਿਪਮੈਂਟ ਲਈ ਆ, ਤੁਸੀਂ ਰੀਪਲਾਂਟਿੰਗ ਕੀਤੀ ਆ, ਤੁਹਾਡੀ $1 ਮਿਲੀਅਨ ਇਨਕਮ ਸੀਗੀ ਪਰ ਤੁਸੀਂ ਰੀਪਲਾਂਟਿੰਗ ਕੀਤੀ ਤੇ ਤੁਹਾਡਾ ਐਕਸਪੈਂਸ 5 ਲੱਖ ਉਹਦੇ ਤੇ ਹੋ ਗਿਆ, ਤੁਹਾਡੀ ਇਨਕਮ ਘਟ ਗਈ, ਤੁਹਾਡੇ ਮਨ 'ਚ ਹੋਊਗਾ ਕਿ ਮੇਰੀ ਮੌਰਗੇਜ ਨਹੀਂ ਕੁਆਲੀਫਾਈ ਹੋਣੀ ਹੈਗੀ ਕਿਉਂਕਿ ਮੇਰੀ ਇਨਕਮ ਬਹੁਤ ਘਟ ਗਈ ਸੀਗੀ ਕਿਉਂਕਿ ਅਸੀਂ ਰੀਪਲਾਂਟ ਕੀਤੇ, ਪਰ ਅਸੀਂ ਉਹ ਇਨਕਮ ਐਡ ਬੈਕ ਕਰ ਸਕਦੇ ਕਿਉਂਕਿ ਉਹ ਵਨ ਟਾਈਮ ਐਕਸਪੈਂਸ ਆ। ਇਹ ਵੈਰੀ ਇੰਪੋਰਟੈਂਟ ਚੀਜ਼ ਹੁਣ ਮੈਂ ਸਿੱਖੀ ਆ, ਮੈਨੂੰ ਇਹ ਨਹੀਂ ਪਤਾ ਸੀ ਇਹਦੇ ਬਾਰੇ। Okay, yeah, so it depends case to case, but it's really important to plan ahead for self-employed clients। ਜਿੰਨਾ ਤੁਸੀਂ ਜੇ ਤੁਹਾਡੇ ਮਨ 'ਚ ਹੈਗਾ ਕਿ ਅਸੀਂ ਸਾਲ ਬਾਅਦ ਜਾਂ 2 ਸਾਲਾਂ ਬਾਅਦ ਕੁਝ ਲੈਣਾ, ਤੁਹਾਨੂੰ ਅੱਜ ਪਲੈਨਿੰਗ ਕਰਨੀ ਸ਼ੁਰੂ ਕਰਨੀ ਪੈਣੀ ਹੈ ਕਿ ਤੁਸੀਂ ਫਾਈਲ ਕਿੱਦਾਂ ਟੈਕਸ ਕਰਨੇ ਆ। So even if you're not ready to buy today, ਤੁਹਾਨੂੰ ਜੇ ਸਲਾਹ ਚਾਹੀਦੀ ਆ, give me a call or give your mortgage specialist a call ਕਿ ਤੁਹਾਨੂੰ ਉਹ ਦੱਸ ਸਕਦੇ ਆ ਕਿ ਅਸੀਂ ਆਹ ਚੀਜ਼ਾਂ ਐਡ ਬੈਕ ਕਰ ਸਕਦੇ ਹਾਂ ਜਦੋਂ ਤੁਸੀਂ mortgage apply ਕਰੋਗੇ। So you're good to declare them। You can still pay less tax by writing off those things, but we'll just need to get you prepared। ਮੇਰੇ ਐਕਸਪੀਰੀਅੰਸ ਨਾਲ ਆਪਣੇ ਬੰਦੇ ਬਹੁਤ ਹੈਜ਼ੀਟੈਂਸੀ ਹੈਗੀ ਆ mortgage broker ਨਾਲ ਗੱਲ ਕਰਨ। ਜਦੋਂ ਆਪਣੇ ਕਮਿਊਨਿਟੀ ਵਿੱਚ ਕਹਿੰਦਾ ਵੀ mortgage broker ਨਾਲ ਗੱਲ ਕਰੀਏ ਹੋ ਜੂ mortgage, ਸਾਰੇ ਜਵਾਬ ਹੁੰਦਾ ਕੋਈ ਨਾ ਜੀਵਨ ਹੋ ਜੂ, ਉਹ ਕਹਿੰਦਾ ਪ੍ਰਾਪਰਟੀ ਲੱਭੇਗੇ ਫਿਰ mortgage ਕਰਦੇ ਆ। ਬਹੁਤ ਪ੍ਰੋਬਲਮ ਆ ਜਾਂਦੀ ਆ ਕਿ ਉਹ ਤਰੀਕੇ ਨਾਲ ਕਰਦੇ ਆ। ਮੈਂ ਹੈਵ ਟੂ ਕਰ ਦਿਖਾਉਣ ਤੋਂ ਪਹਿਲਾਂ mortgage broker ਨਾਲ ਗੱਲ ਸ਼ੁਰੂ ਕਰੋ, 1 ਹਫ਼ਤਾ 1.5 ਹਫ਼ਤਾ ਲੱਗੂਗਾ ਸਾਰਾ ਆਪਣਾ ਕੀ ਕਹਿੰਦੇ ਫਾਊਂਡੇਸ਼ਨ ਬਣਾਉਣ। ਨਹੀਂ ਇਹੀ ਆ, ਐਵਰੀਥਿੰਗ ਅਸਾਈਡ ਹਨਾ, ਇਹ ਤੁਹਾਡੀ ਸਟ੍ਰੈਸ ਲੈਵਲ ਤੇ ਆ ਜਾਂਦਾ ਜਦੋਂ ਬਾਇਰ ਜਦੋਂ ਤੁਹਾਡੀ ਵੀ ਤੇ ਬਾਇਰ ਦੀ ਵੀ ਸਟ੍ਰੈਸ ਹਨਾ। ਜੇ ਤੁਸੀਂ ਪਹਿਲਾਂ ਨਹੀਂ ਪ੍ਰਿਪੇਅਰ ਹੁੰਦੇ ਹੈਗੇ, ਜਦੋਂ ਤੁਸੀਂ ਜੇ ਪ੍ਰੀ ਅਪਰੂਵਲ ਦੀ ਕਨਵਰਸੇਸ਼ਨ ਨਹੀਂ ਕੀਤੀ ਹੈਗੀ ਆਪਦੇ ਮੋਰਗੇਜ ਪ੍ਰੋਫੈਸ਼ਨਲ ਨਾਲ,
ਤੁਹਾਨੂੰ ਉਹਨਾਂ ਨੇ ਗ੍ਰੀਨ ਲਾਈਟ ਨਹੀਂ ਦਿੱਤੀ ਹੈਗੀ, ਤੁਸੀਂ ਆਫਰ ਪਾ ਦਿੰਦੇ ਹੋ, ਤੁਹਾਡਾ ਮਨ 'ਚ ਬਣ ਜਾਂਦਾ ਕਿ ਅਸੀਂ ਆਹ ਵਾਲਾ ਘਰ ਲੈ ਰਹੇ ਹਾਂ, ਹਨਾ, ਯੂ ਆਰ ਰੀਅਲੀ ਹੈਪੀ, ਪਰ ਤੁਸੀਂ ਕੰਡੀਸ਼ਨਾਂ ਸਬਜੈਕਟ ਟੂ ਫਾਈਨੈਂਸਿੰਗ 2 ਹਫ਼ਤੇ ਦੀਆਂ, ਸੋ ਉਹਦੇ ਵਿੱਚ ਤੁਸੀਂ ਮੋਰਗੇਜ ਵਾਲੇ ਬੰਦੇ ਨੂੰ ਗੱਲ ਕਰਦੇ, ਉਹਨਾਂ ਨੂੰ ਡਾਕੂਮੈਂਟ ਪ੍ਰੋਵਾਈਡ ਕਰਦੇ ਨੂੰ ਹੀ 3-4 ਦਿਨ ਲੱਗ ਜਾਂਦੇ ਆ, ਸੋ ਯੂ ਹੈਵ 6 ਜੌਬ days ਲੈਟਰਾਂ ਲੈ ਕੇ ਆਉਣੇ ਪੈਣੇ ਆ, ਹੋਰ ਬੰਦਿਆਂ ਤੋਂ ਡੀਕਣਾ ਪੈਣਾ, ਯੂ ਟਾਈਮ ਹੈਵ ਲੱਗ ਜਾਂਦਾ 6 days। ਹੁਣ ਕਿੰਨੀ ਵਾਰੀ ਹੁੰਦਾ ਕਿ ਲਾਸਟ ਡੇ ਤੱਕ ਮੋਰਗੇਜ ਅਪਰੂਵਲ ਨਹੀਂ ਮਿਲਦੀ, ਐਕਸਟੈਂਸ਼ਨ ਚਾਹੀਦੀ ਆ, ਸੋ ਰਿਸਕ ਜਦੋਂ ਮਾਰਕੀਟ ਹਾਟ ਆ ਐਕਸਟੈਂਸ਼ਨ ਦੇਣੀ ਸੀਗੀ, ਉਹਦਾ ਪ੍ਰਾਈਸ ਵੱਧ ਗਈ। ਹੁਣ ਮੇਰੇ ਕੋਲੇ ਹੈਵ ਡੁਪਲੈਕਸ ਮੈਂ ਵੇਚਿਆ ਸੀਗਾ 6.5 ਦੀ ਆਪਣੀ ਐਕਸੈਪਟ ਆਫਰ ਸੀਗੀ, ਉਹਨਾਂ ਕੋਲੇ ਹਾਇਰ ਬੈਕਅਪ ਸੀ, ਪਰ ਫਾਈਨੈਂਸ ਹੀ ਨਹੀਂ ਮਿਲੀ, ਉਹਨਾਂ ਨੇ ਖੁਸ਼ ਹੋ ਕੇ ਕਰ ਦੇਣਾ ਸੀ। ਸੋ ਇਹ ਇੰਪੋਰਟੈਂਟ ਹੈ ਕਿ ਤੁਸੀਂ ਪਹਿਲਾਂ ਲਾਈਨ ਅਪ ਕਰਕੇ ਰੱਖੋ, ਕਿਉਂਕਿ ਐਵਰੀਥਿੰਗ ਅਸਾਈਡ ਇਟਸ ਹੁਣ ਨੀਂਦ ਨਹੀਂ ਆਉਣੀ ਹੈਗੀ ਬਾਹਰ ਨੂੰ, ਹਨਾ, ਕਿ ਹੁਣ ਮੋਰਗੇਜ ਹੋਊਗੀ ਕਿ ਨਹੀਂ ਹੋਊਗੀ, ਸਾਡਾ ਦਿਲ ਹੁਣ ਹਾਲੇ ਘਰ ਤੇ ਆਇਆ ਹੋਇਆ, ਵੀ ਹੈਵ ਐਵਰੀਥਿੰਗ ਲਾਈਨਡ ਅਪ, ਜੇ ਮੋਰਗੇਜ ਨਾ ਹੋਈ ਫਿਰ ਦਿਲ ਟੁੱਟ ਜਾਂਦਾ ਹੈ, ਰਾਈਟ। ਸੋ ਇੱਕ ਗੱਲ ਆਪਾਂ ਛੱਡਤੀ ਸੀ ਕਿ ਆਪਾਂ ਵਾਪਸ ਇੱਧਰ ਆਉਂਗੇ ਵੀ ਆਪਣੇ ਪ੍ਰੀ ਅਪਰੂਵਲ ਵਾਸਤੇ, ਪਰ ਜਿਹੜਾ ਹੁਣ ਬੰਦਾ ਐਮਪਲੋਇਮੈਂਟ ਕਿਸ ਨਾਲ ਹੈਗੀ ਆ, ਉਹਦੇ ਕੀ ਕ੍ਰਾਈਟੇਰੀਆ ਹੈਗੀ ਆ ਉਧਰ ਮੋਰਗੇਜ ਲੈਣ ਨੂੰ? Yeah, so we do want to see at least 2 years of employment in the same in the same industry. Exception ਹੁੰਦੀ ਆ how ਤੁਸੀਂ outside of ਕੱਲੀ income ਕਿੰਨੀ ਤੁਹਾਡੀ ਐਪਲੀਕੇਸ਼ਨ ਦੀ ਸਟਰੈਂਥ ਹੈਗੀ ਆ, ਹਨਾ, ਕਿੰਨਾ ਤੁਹਾਡੇ ਤੁਸੀਂ ਡੈਟ ਆਊਟਸਾਈਡ ਆਫ ਦੈਟ ਚੱਕੀ ਹੋਈ ਹੈ, ਤੁਹਾਡੀ ਕ੍ਰੈਡਿਟ ਰਿਪੋਰਟ ਕਿਹੋ ਜਿਹੀ ਹੈ, ਸਾਰਾ ਸਾਨੂੰ ਬਿਜ਼ਨਸ ਕੇਸ ਬਿਲਡ ਕਰਨਾ ਪੈਂਦਾ। ਸੋ ਇਨਕਮ ਇਜ਼ ਨਾਟ ਦ ਓਨਲੀ ਥਿੰਗ। ਕਈ ਵਾਰੀ ਹੁੰਦਾ, ਕਿਉਂਕਿ ਮੈਂ ਹੁਣ ਮੋਰਗੇਜਾਂ ਕੀਤੀਆਂ ਨੇ ਯੰਗ ਪ੍ਰੋਫੈਸ਼ਨਲ ਦੀਆਂ, ਜੇ ਫੋਰ ਐਗਜ਼ਾਮਪਲ ਤੁਸੀਂ ਲਾਇਰ ਹੋ, ਤੁਸੀਂ ਹੁਣੀ ਆਪਣੇ ਯੂ ਗੋਟ ਕਾਲਡ ਟੂ ਦ ਬਾਰ, ਹੁਣ ਤੁਸੀਂ ਐਜ਼ ਅ ਐਸੋਸੀਏਟ you were working at a law firm making $40,000, but now you're officially called to the bar, you're a lawyer officially, now ਤੁਹਾਡੀ income ਵੱਧ ਗਈ 120,000, right? ਉਹ ਕੇਸ ਹੁੰਦੇ ਆ, ਕਿਉਂਕਿ ਹੁਣ ਇਹ instead of looking backwards, ਮੋਰਗੇਜ ਅਸੀਂ ਫਿਊਚਰ 'ਚ ਦੇਖਣੀ ਹੁੰਦੀ ਹੈ, ਹਨਾ, ਕਿੰਨੀ ਇਨਕਮ ਹੋਣੀ ਹੈ। ਸੋ ਇਹ ਤੁਸੀਂ ਜੇ ਆਪਣੇ ਮੋਰਗੇਜ ਸਪੈਸ਼ਲਿਸਟ ਨਾਲ ਪਹਿਲਾਂ ਗੱਲ ਕਰਦੇ ਹੋ, ਹਨਾ, ਤੇ ਫੁੱਲ ਪਿਕਚਰ ਦਿੰਦੇ ਹੋ, ਫਿਰ ਉਹੀ ਤੁਹਾਨੂੰ ਹੈਲਪ ਕਰਦਾ ਕੁਆਲੀਫਾਈ ਵੱਧ ਕਰਨ ਲਈ। ਜੇ ਹੀ ਤੁਸੀਂ ਲਾਸਟ ਮਿਨਟ ਗੱਲ ਕਰਦੇ ਹੋ, ਜੇ ਤੁਸੀਂ ਮੋਰਗੇਜ ਬ੍ਰੋਕਰ ਨੇ ਤੁਹਾਨੂੰ ਪੇ ਸਲਿੱਪ 'ਤੇ ਆਪਣੀ T4 ਮੰਗੀ, ਉਹ 'ਚ ਅਸੀਂ 40,000 ਹੀ ਇਨਕਮ ਦੇਖੀ, ਪਰ ਤੁਸੀਂ 3 ਮਹੀਨਿਆਂ ਬਾਅਦ ਤੁਸੀਂ 120 ਬਣਾਉਣ ਲੱਗ ਜਾਣਾ। ਸੋ ਵੀ ਡੋਂਟ ਨੋ ਦੈਟ, ਸੋ ਦੈਟਸ ਵਾਈ ਇਟਸ ਰੀਅਲੀ ਇੰਪੋਰਟੈਂਟ ਕਿ ਤੁਹਾਨੂੰ ਫੁੱਲ ਪਿਕਚਰ ਮਿਲੇ। ਸੋ ਯਾ, ਐਂਡ ਜਿਹੜੇ ਆਪਣੇ ਕਲਾਇੰਟ ਹੁਣ ਸਰੀ ਕੇ ਲੋਅਰ ਮੇਨਲੈਂਡ ਤੋਂ ਕਲੋਨੇ ਆਓਗੇ, ਰਾਈਟ, ਉਧਰ ਜੌਬ ਛੱਡ ਕੇ ਇੱਧਰ ਆਓਗੇ, ਰਾਈਟ, ਸੋ ਉਹ ਵੀ ਤਰੀਕੇ ਹੁੰਦੇ ਆ ਮੋਰਗੇਜ ਕਰਨ। as long as same industry cha, so same, if you're self-employed, ਤੁਸੀਂ same business ਇੱਥੇ ਸ਼ੁਰੂ ਕਰਨਾ, same or ਨਵੀਂ ਲੋਕੇਸ਼ਨ ਇੱਥੇ ਖੋਲਣੀ ਆ, it's easier. Plus ਹੁਣ COVID ਦੇ ਨਾਲ everything got remote, so it's really easy to justify that, as long as it makes sense, ਹਨਾ, ਕਿ ਤੁਸੀਂ let's say if you work at Microsoft, it makes sense for us to ਤੁਸੀਂ ਵੈਨਕੂਵਰ ਛੱਡ ਕੇ ਹੁਣ ਰਿਮੋਟਲੀ ਤੁਸੀਂ ਜਿੱਥੇ ਮਰਜ਼ੀ ਕੰਮ ਕਰ ਸਕਦੇ ਹੋ, ਰਾਈਟ। ਪਰ ਕਿ ਜੌਬ ਛੱਡਣੀ ਆ ਵਰਸਟ ਕੇਸ ਸਿਚੁਏਸ਼ਨ, ਇਧਰ ਕਹਿ ਦੋ ਰੈਂਟਲ ਪ੍ਰਾਪਰਟੀ ਆ, ਜੌਬ ਰੱਖੋ, ਜੋ ਪ੍ਰਾਪਰਟੀ ਲੈ ਲਈ, ਫਿਰ ਇਧਰ ਆ ਜਾਓ, or buy it as a rental property, exactly, so ਪਰ ਕਿ ਉਹ ਜੌਬ ਛੱਡੇ ਫਿਰ ਇਨਕਮ ਗਈ, ਜੌਬ ਛੱਡਤੀ ਫਿਰ ਇਨਕਮ ਗਈ, exactly, ਫਿਰ mortgage ਦੇ ਤੇ ਗਾਮ, so prepare ahead, right, and then back to ਹੁਣ ਆਪਣੇ pre approval, right, pre approval the rate hold, ਉਹਦੇ ਬਾਰੇ ਦੱਸੋ ਕਿੰਨਾ ਚਿਰ rate hold ਆਪਾਂ ਕਰ ਸਕਦੇ ਆ, ਤੇ pre approval ਦਾ ਫਾਇਦਾ ਮੈਨੂੰ ਤਾਂ ਪਤਾ, ਪਰ ਆਪਾਂ ਸਾਨੂੰ ਦੱਸੋਗੇ pre approval ਦਾ ਫਾਇਦਾ ਕੀ ਆ? ਪ੍ਰੀ ਅਪਰੂਵਲ ਦਾ ਇਹੀ ਫਾਇਦਾ ਕਿ ਤੁਸੀਂ ਅਸੀਂ ਅਪਫਰੰਟ ਸਾਰੀਆਂ ਤੁਹਾਡੇ ਡਾਕੂਮੈਂਟ ਲੈ ਲੈਣੀਆਂ, ਤੁਹਾਨੂੰ ਗ੍ਰੀਨ ਲਾਈਟ ਦੇ ਦੇਣੀ ਆ ਵਿਦ ਪ੍ਰੀ ਅਪਰੂਵਲ ਲੈਟਰ that you're qualified for up to this much. Sometimes if you find something more than that, ਅਸੀਂ ਤੁਹਾਨੂੰ ਇਹੀ ਕਹਿ ਦੇਣਾ ਕਿ ਜੇ ਤੁਸੀਂ 20,000 ਵੱਧ ਦੀ ਲੈਣੀ ਆ, ਤੁਹਾਨੂੰ ਉਹੀ ਵੱਧ ਡਾਊਨ ਪੇਮੈਂਟ ਦੇ ਦੇਣੀ ਪੈਣੀ ਆ, ਉਨੀ ਕੁ। But everything gets lined up. So the only thing left ਰਹਿ ਜਾਂਦੀ ਹੈ ਜਦੋਂ ਪ੍ਰੀ ਅਪਰੂਵਲ ਤੁਹਾਡੇ ਕੋਲ ਹੁੰਦਾ ਵਾ, ਅਪਰੇਜ਼ਲ ਪ੍ਰਾਪਰਟੀ ਤੇ ਕਰਨਾ। ਸੋ ਜਦੋਂ ਤੁਸੀਂ ਸਾਈਨ ਕਰਤਾ, ਐਕਸੈਪਟਡ ਆਫਰ ਹੋ ਗਈ, ਤੁਸੀਂ ਸਾਨੂੰ ਭੇਜਤਾ ਕੰਟਰੈਕਟ, ਅਸੀਂ ਅਪਰੇਜ਼ਲ ਆਰਡਰ ਕਰ ਦੇਣਾ। ਜਦੋਂ ਅਪਰੇਜ਼ਲ ਆ ਗਿਆ, we're gonna check back everything,
and then you're good to go within the first 5 days. Like ਸੋਚੋ ਆਪਣੀ appraisal 40,000 50,000 ਘੱਟ ਆਈ ਆ ਆਪਣੇ accepted offer ਤੋਂ ਕਈ ਵਾਰੀ ਹੁਣ ਮੈਂ ਵੀ ਰੀਨੇਗੋਸ਼ੀਏਟ appraisal ਨੂੰ ਕਰ ਸਕਦਾ ਕਿ ਮੈਂ ਵੀ ਮਾਰਕੀਟ ਐਨਾਲਿਸਿਸ ਕਰਦਾ ਰਾਈਟ ਕਈ appraisal ਗਲਤ ਹੁੰਦੇ ਆ ਬਹੁਤ ਵਾਰੀ appraisal ਕਰਦੇ ਵਿੱਚ ਨਹੀਂ ਜਾਂਦੇ ਰਾਈਟ ਉਹ ਗੁੱਡ ਜੌਬ ਨਹੀਂ ਕਰਦੇ ਰਾਈਟ ਮੈਂ ਉਹਨਾਂ ਨੂੰ ਕੰਪੇਅਰੇਬਲ ਚੀਜ਼ਾਂ ਭੇਜ ਸਕਦਾ ਵੀ ਆਹ ਦੇਖੋ ਇਹ ਇਹਨਾਂ ਦਾ ਵਿਕਿਆ ਰਾਈਟ ਤੇਰੀ appraisal ਕਾਹ ਤੋਂ ਇੱਥੇ ਆਈ ਆ ਕਈ ਵਾਰੀ ਉਹ ਬਦਲ ਜਾਂਦੇ ਕਈ appraisal ਨਹੀਂ ਬਦਲੇ ਫਿਰ ਆਪਣੀ ਆਪਸ਼ਨ ਹੈਗੀ ਆ ਵੀ ਉਹ 40-50,000 ਕੈਸ਼ ਦੇਣ ਨੂੰ ਤੇ ਮੈਚ ਕਰ ਲਓ ਸੋ ਇਹ appraisal ਦੀ ਗੱਲ ਕਰ ਰਹੇ ਹਾਂ ਤਾਂ ਬੈਂਕ ਜਦੋਂ ਲੋਨ ਦਿੰਦਾ we take the lowest of the two ਜਿਹੜਾ ਤੁਹਾਡਾ purchase price ਆ ਜਾਂ ਫਿਰ appraised value ਅਸੀਂ mortgage ਜਿਹੜੇ ਘੱਟ ਆ amount ਉਹਦੇ ਬੇਸ ਤੇ ਦੇਣੀ ਹੈ mortgage so if it's 20% down 80% loan to value ਅਸੀਂ ਘੱਟ ਵਾਲੇ amount ਤੇ ਕਰਨੀ ਆ so that's where if appraisal doesn't line up with the purchase price ਫਿਰ ਆਪਣੀ ਜੌਬ ਥੋੜਾ ਜਿਹਾ ਆਪਾਂ ਨੂੰ appraisal ਨਾਲ ਗੱਲ ਕਰਨੀ ਪੈਂਦੀ ਆ I'll ask you for the comps ਕਿ ਕਿੰਨੇ ਕੁ ਵਿਕੇ ਆ we can justify it depending on or maybe we need to get the appraiser back inside the house to reappraise it even ਆਪਣੇ 2021 ਦੇ ਵਿੱਚ ਬਹੁਤ ਮੇਰੇ ਕਲਾਇੰਟਾਂ ਨੇ ਵੇਟ ਕੀਤੀ ਆ ਕਰਕੇ 4-5 ਮਹੀਨੇ ਦੀ ਕੰਪਲੀਸ਼ਨ ਸੀਗੀ ਰਾਈਟ ਚੌਥੇ ਮਹੀਨੇ appraisal ਵਿੱਚ ਪਹੁੰਚ ਉਦੋਂ ਇਹ ਕੰਮ ਚੱਲਦਾ ਸੀਗਾ ਕਰਕੇ ਉਦੋਂ appraisal ਜ਼ਿਆਦਾ ਹਾਈ ਆ ਜਾਂਦੇ ਸੀ ਉਦੋਂ ਜ਼ਿਆਦਾ ਆ ਜਾਂਦੇ ਪਰ ਉਹ ਜੂਆ ਹੁੰਦਾ ਸੀ ਕਿ ਜਦੋਂ ਮਾਰਕੀਟ ਬਦਲ ਗਈ ਸੀਗੀ ਰਾਈਟ ਫਿਰ ਉਹ ਪੰਗਾ ਪੈ ਗਿਆ ਸੀ ਵੀ appraisal ਪਹਿਲਾਂ ਨੇ ਕੀਤੀ ਤੇ ਹੁਣ appraisal ਬਹੁਤ ਥੱਲੇ ਆ ਗਿਆ ਨਹੀਂ ਜਿਨ੍ਹਾਂ ਨੇ ਘਰ ਹੁਣ ਜੂਨ ਚ ਲਏ ਸੀਗੇ ਪਿਛਲੇ ਸਾਲ ਤੇ ਜੇ ਉਹ ਰੀਫਾਈਨਾਂਸ ਕਰ ਰਹੇ ਸੀਗੇ ਜਾਂ ਕੁਝ ਕਰ ਰਹੇ ਸੀਗੇ ਇਨ ਜਨਵਰੀ ਆਫਟਰ 6 months ਮੇਬੀ ਉਹ ਪ੍ਰਾਈਵੇਟ ਮੋਰਗੇਜ ਦੇ ਵਿੱਚ ਸੀਗੇ maybe they bought it for 1.2 appraisal was coming in at $1 million so if the mortgage was $1 million then the mortgage is the same amount as their house value right ਬਹੁਤ ਲੋਕਾਂ ਨੇ ਪ੍ਰਾਪਰਟੀਆਂ ਛੱਡੀਆਂ ਤੇ ਕਈ ਬੰਦੇ ਪ੍ਰਾਈਵੇਟ ਲੋਨ ਉਹ 2 ਲੱਖ ਦੇ ਚੱਕਿਆ to make up the difference so ਇਹ ਬਹੁਤ ਹੋਇਆ ਆਪਣਾ ਪਿਛਲੇ 2 ਸਾਲਾਂ ਚ so market now is very changed ਮੈਂ ਇਦਾਂ ਜਦੋਂ ਮੈਂ ਸਲਾਹ ਦਿੰਦਾ ਵਾਂ ਹਾਊਸਿੰਗ ਜਦੋਂ ਤੁਸੀਂ ਘਰ ਲੈਣੇ ਹੋ ਹਨਾ it's a long term game you can play flipping game speculate on properties ਤੇ ਕਿ ਇਹ ਵੱਧ ਜਾਣੀਆਂ ਨੇ if there's actual evidence ਹੁਣ ਜਦੋਂ ਤੁਸੀਂ ਆਪਣੇ ਕਲਾਇੰਟਾਂ ਨਾਲ ਗੱਲ ਕਰਦੇ ਹੋ ਤੁਸੀਂ really good property ਲੱਭ ਲਈ undervalued it's city ਨੇ ਉਹਨਾਂ ਨੂੰ pre-qualified ਕੀਤਾ ਹੋਇਆ rezone ਕਰਨ ਲਈ ਉੱਥੇ value ਹੈਗੀ ਆ ਹਨਾ ਉੱਥੇ speculation ਤੇ flipping ਦਾ ਬਣਦਾ ਪਰ ਕਈਆਂ ਨੇ ਜਦੋਂ ਘਰ ਲੈ ਲੈਂਦੇ ਆ ਕਿ ਮਨ 'ਚ ਹੁੰਦਾ ਕਿ 6 ਮਹੀਨੇ ਬਾਅਦ ਵੱਧ ਹੀ ਜਾਣੀ ਆ ਰਾਈਟ ਉਦੋਂ ਅਸੀਂ ਸੈੱਲ ਕਰ ਦਾਂਗੇ ਸੋ ਡਿਫਰੈਂਸ ਹੁੰਦਾ ਵਾ ਸੋ ਹਾਊਸਿੰਗ is mostly a long term game ਜਦੋਂ ਤੁਸੀਂ rental property ਵੀ ਲੈਣੇ ਹੋ ਪਹਿਲੇ 2 ਸਾਲ you shouldn't expect any income just to break even ਜਦੋਂ ਤੀਜਾ ਚੌਥਾ ਸਾਲ ਸ਼ੁਰੂ ਹੋ ਜਾਂਦਾ ਉਦੋਂ ਤੁਹਾਡਾ ਕੈਸ਼ ਫਲੋ ਬਣਨ ਲੱਗ ਜਾਂਦਾ long term real estate ਕਦੇ ਨਹੀਂ ਲੂਜ਼ ਕਰਨਾ exactly not in BC ਇਹਦਾ ਵਧਣਾ ਆ ਇੱਕ 2 ਸਾਲ ਥੋੜਾ ਥੱਲੇ ਜਾ ਸਕਦਾ ਕਈ ਬੰਦੇ ਸੌ ਨਹੀਂ ਸਕਦੇ ਵੇਚ ਜਾਂਦੇ ਉਦੋਂ ਬੰਦਾ ਹਾਰਦਾ exactly ਰਾਈਟ ਬਟ ਤੁਸੀਂ ਫੜੋਗੇ ਪ੍ਰਾਪਰਟੀ ਨੂੰ ਇਹਨੇ 2-3 ਸਾਲ ਚ ਰਾਈਟ ਕਰੈਕਸ਼ਨ ਹੋ ਜਾਣੀ ਐਂਡ ਤੇ ਐਕੁਇਟੀ ਬਣ ਜਾਣੀ ਇਟਸ ਰੀਅਲ ਏਸਟੇਟ ਬਹੁਤ ਵਧੀਆ ਟੂਲ ਆ ਆਪਣੀ ਵੈਲਥ ਬਣਾਉਣ ਲਈ ਕਿਉਂਕਿ ਜੇ ਤੁਸੀਂ ਲੈਟਸ ਸੇ ਕੋਈ ਹੋਰ ਚੀਜ਼ ਲੈਣੇ ਹੋ ਬਿਜ਼ਨਸ ਲੈਣੇ ਹੋ ਜਾਂ ਕਿਤੇ ਹੋਰ ਲਿਕੁਇਡ ਇਨਵੈਸਟਮੈਂਟ ਕਰਦੇ ਹੋ ਜੇ ਸਟਾਕਸ ਜਾਂ ਅਦਰ ਇਨਵੈਸਟਮੈਂਟ ਲੈਣੇ ਹੋ ਤੁਸੀਂ ਸਾਨੂੰ ਕੈਸ਼ ਦੇਣਾ ਪੈਂਦਾ ਹਨਾ ਰੀਅਲ ਏਸਟੇਟ ਦੇ ਵਿੱਚ ਤੁਸੀਂ 5x ਲੈਵਰੇਜ ਕਰ ਸਕਦੇ ਹੋ ਆਪਦਾ ਪੈਸਾ ਸੋ ਜੇ ਤੁਹਾਡੇ ਕੋਲੇ $1,00,000 ਆ ਤੁਸੀਂ 20% ਡਾਊਨ ਦੇ ਨਾਲ 5 ਲੱਖ ਦੀ ਚੀਜ਼ ਲੈ ਸਕਦੇ ਹੋ ਤੇ ਜਿਹੜੀ ਅਪਰੀਸ਼ੀਏਸ਼ਨ ਹੋਣੀ ਆ ਉਹਦੀ 2% ਉਹ 2% ਜਾਂ ਰੀਅਲ ਏਸਟੇਟ ਦੇ ਵਿੱਚ ਆਪਣੀ ਐਵਰੇਜ 6% ਈਅਰ ਆ ਓਵਰ ਡੈਕੇਡਸ 6% 5 ਲੱਖ ਦੇ ਹਿਸਾਬ ਨਾਲ ਹੋਣੀ ਆ not your initial 100,000 so real estate is a good investment but you got to think long term ਬਹੁਤ ਬੰਦਾ rich ਬਣਾਇਆ one of the easiest ways to get rich is through real estate and to go the other way too ਆਪਣੀ ਇੱਕ ਗੱਲ ਮੈਂ ਹੋਰ ਕਹਿਣੀ ਸੀਗੀ ਆਪਣੀ real estate investment ਦੇ ਵਿੱਚ it's really important people ਕਹਿੰਦੇ ਆ ਵੀ rent versus some first time home buyers rent versus buy their first home it's very essential to buy in my opinion too to buy your principal residence ਕਿਉਂਕਿ ਕੈਨੇਡਾ ਦੇ ਵਿੱਚ ਇਹ ਰੂਲ ਆ ਕਿ ਜਦੋਂ ਤੁਸੀਂ ਆਪਣੀ ਪ੍ਰਾਇਮਰੀ ਰੈਜ਼ੀਡੈਂਸ ਵੇਚਦੇ ਹੋ ਉਹ ਸਾਰਾ ਤੁਹਾਨੂੰ ਐਕੁਇਟੀ ਜਿਹੜੀ ਬਿਲਟ ਅਪ ਹੋਈ ਆ
ਉਹ ਟੈਕਸ ਫ੍ਰੀ ਆ। ਸੋ ਜੇ ਤੁਸੀਂ ਆਊਟਸਾਈਡ ਇਨਵੈਸਟਮੈਂਟ ਕਰਦੇ ਹੋ, ਜੇ ਤੁਸੀਂ ਰੈਂਟ ਕਰ ਰਹੇ ਹੋ ਤੇ ਇਕੱਲੀ ਇਨਵੈਸਟਮੈਂਟ ਪ੍ਰੋਪਰਟੀ ਲਈ ਆ, ਜਦੋਂ ਤੁਸੀਂ ਉਹ ਇਨਵੈਸਟਮੈਂਟ ਪ੍ਰੋਪਰਟੀ ਜਾਂ ਹੋਰ ਕੋਈ ਇਨਵੈਸਟਮੈਂਟ ਵੇਚਦੇ ਹੋ, ਤੁਹਾਨੂੰ ਉਹ ਵਾਲੀ ਐਕੁਇਟੀ ਬਿਲਡ ਅਪ ਜਾਂ ਜਿਹੜੇ ਤੁਸੀਂ ਪੈਸੇ ਬਣਾਏ ਆ ਉਹਦੇ ਤੇ ਤੁਹਾਨੂੰ ਟੈਕਸ ਦੇਣਾ ਪੈਣਾ। ਜਦੋਂ ਤੁਸੀਂ ਪ੍ਰਾਇਮਰੀ ਰੈਜ਼ੀਡੈਂਸ ਲੈਂਦੇ ਹੋ ਤੇ ਵੇਚਦੇ ਹੋ, ਜਿਹੜੀ ਐਕੁਇਟੀ ਤੁਹਾਨੂੰ ਮਿਲਦੀ ਆ ਉਹ ਟੈਕਸ ਫ੍ਰੀ ਆ। ਸੋ ਜੇ ਤੁਸੀਂ ਅੱਜ ਸਿੰਗਲ ਫੈਮਿਲੀ ਨਹੀਂ ਕੁਆਲੀਫਾਈ ਕਰ ਸਕਦੇ, ਤੁਸੀਂ ਟਾਊਨ ਹਾਊਸ ਲਓ, 2-3 ਸਾਲਾਂ ਬਾਅਦ ਜਦੋਂ ਤੁਹਾਡੇ ਉਹਦੇ ਵਿੱਚ ਐਕੁਇਟੀ ਬਣ ਗਈ, ਤੁਸੀਂ ਟੈਕਸ ਫ੍ਰੀ ਉਹ ਚੋਂ either refinance or sell it and put it into your next home, buy a bigger home, right? So ਇਹ equity the question now, very important ਚੀਜ਼, ਬਹੁਤ ਲੋਕ ਜਾਣਦੇ ਨਹੀਂਗੇ, ਰਾਈਟ? ਸੋ ਸੋਚੋ ਆਪਾਂ 5 ਲੱਖ ਦੀ ਚੀਜ਼ ਲਈ ਆ ਤੇ ਹੁਣ ਇਹਦੀ ਵੈਲਿਊ 7 ਲੱਖ ਤੇ ਆ ਗਈ। ਵੈਰੀ ਇੰਪੋਰਟੈਂਟ ਚੀਜ਼ ਮੈਂ ਦੇਖੀ ਸੀਗੀ ਵੀ ਬਹੁਤ ਲੋਕਾਂ ਨੂੰ ਪਤਾ ਨਹੀਂ ਸੀ, ਉਹ ਵੇਰੀਏਬਲ ਰੇਟ ਤੇ ਸੀਗੇ ਤੇ ਹੁਣ ਜਦੋਂ ਰੇਟਾਂ ਵਧਣ ਲੱਗ ਗਈਆਂ ਸੀਗੀਆਂ, ਉਹ ਸੋਚਦੇ ਸੀ ਆਪਾਂ ਫਿਕਸਡ ਰੇਟ ਤੇ ਸੀਗੇ ਤੇ ਉਹਨੇ ਪੇਮੈਂਟ ਕਾਹਤੋਂ ਬਦਲੀ ਸੀਗੀ। ਹਾਂਜੀ। So difference between variables, so basics, fixed rate mortgage, ਜਿਵੇਂ ਉਹਨਾਂ ਦਾ ਨਾਮ ਆ, fixed rate ਜਦੋਂ ਤੁਸੀਂ ਟਰਮ ਤੇ ਸਾਈਨ ਕਰਦੇ ਹੋ, 1 year fixed or 5 year fixed, there's even 10 years fixed, ਤੁਹਾਡਾ ਇੰਟਰਸਟ ਰੇਟ ਉਹ ਵਾਲੀ ਟਰਮ ਦੇ ਲਈ ਫਿਕਸ ਰਹਿਣਾ ਵਾ। ਜਦੋਂ ਤੁਸੀਂ ਵੇਰੀਏਬਲ ਮੋਰਗੇਜ ਕੰਟਰੈਕਟ ਤੇ ਸਾਈਨ ਕਰਦੇ ਹੋ, ਵੇਰੀਏਬਲ ਦਾ ਮੀਨਿੰਗ ਵੇਰੀਏਬਲ ਚੇਂਜ ਹੋ ਸਕਦਾ। ਸੋ ਵੇਰੀਏਬਲ ਜਦੋਂ ਤੁਸੀਂ ਇੰਟਰਸਟ ਰੇਟ ਨੂੰ ਦੇਖਦੇ ਹੋ ਰੇਟ ਦੇ ਹਿਸਾਬ, ਜਿੱਥੇ ਰੇਟ ਲਿਖਿਆ ਹੁੰਦਾ ਮੋਰਗੇਜ ਕੰਟਰੈਕਟ ਤੇ, ਇਟ ਵਿਲ ਯੂਜੂਅਲੀ ਸੇ ਪ੍ਰਾਈਮ ਮਾਈਨਸ ਔਰ ਪ੍ਰਾਈਮ ਪਲੱਸ ਅ ਪਰਸੈਂਟੇਜ, ਰਾਈਟ? So difference ਇਹੀ ਆ। So variable rate, the standard is 5 year variable. ਉਹਦਾ ਇਹ ਮਤਲਬ ਹੋ ਗਿਆ ਕਿ ਤੁਹਾਡੀ 5 ਸਾਲ ਦੀ ਟਰਮ ਆ, ਤੁਹਾਡਾ 5 ਸਾਲ ਉਹ ਵੇਰੀਏਬਲ ਰੇਟ ਹੀ ਰਹਿਣਾ। ਤੇ ਜਦੋਂ ਬੈਂਕ ਕੈਨੇਡਾ ਆਪਦਾ ਓਵਰਨਾਈਟ ਰੇਟ ਚੇਂਜ ਕਰਦਾ, ਉਦੋਂ ਬੈਂਕਸ ਆਪਣਾ ਪ੍ਰਾਈਮ ਰੇਟ ਉਸ ਹਿਸਾਬ ਨਾਲ ਚੇਂਜ ਕਰਦੇ ਆ ਤੇ ਤੁਹਾਡਾ ਇੰਟਰਸਟ ਰੇਟ ਮੋਰਗੇਜ ਦਾ ਪ੍ਰਾਈਮ ਦਾ ਲਿੰਕ ਹੁੰਦਾ। ਸੋ when it says prime minus 1%, ਤੁਹਾਡਾ ਰੇਟ ਉਹ ਪ੍ਰਾਈਮ ਜਦੋਂ ਵੱਧ ਗਿਆ, went from 2.5% to now 6.7%, ਤੁਹਾਡਾ ਮੋਰਗੇਜ ਰੇਟ 2.5% to now 5.5% ਹੋ ਗਿਆ। ਸੋ ਜਦੋਂ ਤੁਹਾਡੇ ਇੰਟਰਸਟ ਜਦੋਂ ਕੈਲਕੂਲੇਟ ਹੁੰਦਾ ਮੋਰਗੇਜ ਤੇ, ਤੁਹਾਡੀ ਪੇਮੈਂਟ ਜਦੋਂ ਜਾਂਦੀ ਆ, ਉਹ ਹਾਫ ਇੰਟਰਸਟ ਯੂਜੂਅਲੀ ਹਾਫ ਪ੍ਰਿੰਸੀਪਲ ਜਨਰਲੀ। ਜਦੋਂ ਇੰਟਰਸਟ ਰੇਟ ਵਧਣ ਲੱਗ ਜਾਂਦੇ ਆ, ਉਹ ਤੁਹਾਡੀ ਪੇਮੈਂਟ ਇੰਟਰਸਟ ਜ਼ਿਆਦਾ ਕਵਰ ਕਰਨ ਲੱਗ ਜਾਂਦੀ ਆ। ਤੇ ਕਈ ਮੋਰਗੇਜਾਂ ਹੁੰਦੀਆਂ, ਜਿਵੇਂ ਆਪਾਂ ਗੱਲ ਕਰਾਂਗੇ ਕਿ ਕਈ ਬੈਂਕਾਂ ਨਾਲ ਮੋਰਗੇਜ ਪੇਮੈਂਟ ਨਹੀਂ ਵੱਧਦੀ ਜਦੋਂ ਰੇਟ ਵੱਧਦੇ ਆ, ਉਹ ਉਹਨਾਂ ਨੂੰ ਕਹਿ ਦਿੰਦੇ ਆ changing the payment, changing mortgage। ਤੇ ਦੂਜੀ ਹੁੰਦੀ ਆ static payment mortgage। ਉਹਦੇ ਵਿੱਚ ਤੁਹਾਡੀ ਮੋਰਗੇਜ ਪੇਮੈਂਟ ਨਹੀਂ ਚੇਂਜ ਹੁੰਦੀ, ਪਰ ਉਹਦੇ ਵਿੱਚ ਇੰਟਰਸਟ ਜਿਹੜਾ ਪੇਮੈਂਟ ਦਾ ਜਾ ਰਿਹਾ ਉਹ ਵੱਧਦਾ ਰਹਿੰਦਾ ਤੇ ਤੁਸੀਂ ਟ੍ਰਿਗਰ ਪੁਆਇੰਟ ਹਿੱਟ ਕਰ ਦਿੰਦੇ ਹੋ ਜਦੋਂ ਤੁਹਾਡੀ ਓਵਰਆਲ ਮੰਥਲੀ ਪੇਮੈਂਟ ਤੁਹਾਡਾ ਇਕੱਲਾ ਇੰਟਰਸਟ ਵੀ ਨਹੀਂ ਕਵਰ ਕਰ ਰਹੀ। ਸੋ ਤੁਹਾਡੀ ਮੋਰਗੇਜ ਘਟਣੀ ਤਾਂ ਕੀ, ਤੁਹਾਡੇ ਇੰਟਰਸਟ ਵੀ ਕਵਰ ਨਹੀਂ ਕਰ ਰਹੀ ਉਹ ਪੇਮੈਂਟ। ਉਹਦੇ ਵਿੱਚ ਫਿਰ ਤੁਹਾਡੀ ਐਸੈਂਸ਼ੀਅਲੀ ਮੋਰਗੇਜ ਬਣ ਜਾਂਦੀ ਹੈ ਇੰਟਰਸਟ ਓਨਲੀ। ਸੋ ਜੇ ਆਪਾਂ ਪ੍ਰਾਪਰਟੀ ਪੇ ਆਫ ਕਰਨੀ ਸੀ 25 ਕੇ 30 ਇਅਰਸ ਦੇ ਵਿੱਚ, ਹੁਣ 50 to 70 years 50 to 70 years ਮੈਂ ਹੁਣ ਦੇਖਿਆ ਕਈ ਜੇ ਉਹ ਕੱਲਾ $2 ਹੀ ਦੇ ਰਹੇ ਆ ਪ੍ਰਿੰਸੀਪਲ ਤੇ ਬਾਕੀ ਸਾਰੀ ਉਹਨਾਂ ਦੀ ਇੰਟਰਸਟ ਤੇ ਜਾ ਰਹੀ ਆ, ਉਹਨਾਂ ਦੀ 99 years ਵੀ ਐਮੋਰਟਾਈਜ਼ੇਸ਼ਨ $2 8 ਲੱਖ ਦੀ ਚੀਜ਼ ਬਸ। ਹਾਂਜੀ, yeah. So variable rate can be dangerous in an increasing rate environment, but it can be a good tool ਕਿਉਂਕਿ variable rate mostly investor ਜਦੋਂ ਲੈਂਦੇ ਆ variable rate ਤੇ prepayment penalty ਹੁੰਦੀ ਆ 3 month interest, fixed term ਦੇ ਵਿੱਚ ਹੁੰਦੀ ਆ 3 month interest or interest rate differential, whichever one is the greatest. So interest rate differential ਵੱਧ ਵੀ ਹੋ ਸਕਦਾ, maybe 2.5% of the mortgage amount. So ਉਹਦੇ ਕਰਕੇ ਕਈ ਵਾਰੀ ਵੇਰੀਏਬਲ ਤੇ ਲੀਨ ਹੋ ਜਾਂਦੇ ਆ ਜ਼ਿਆਦਾ ਕਿ 3 month ਇੰਟਰਸਟ ਹੀ ਆ, ਜੇ ਆਪਾਂ ਘਰ ਵੇਚਣਾ ਹੋਇਆ ਆਪਾਂ ਉਹ ਕਰ ਦਾਂਗੇ। So that's why it's really important to talk to your mortgage professional. ਜੇ ਤੁਹਾਡਾ ਪਲਾਨ ਪਹਿਲਾਂ ਹੀ 3 ਸਾਲ ਰੱਖਣ ਦਾ ਸੀਗਾ, why did you sign up for a 5-year fix, right? So ਤੁਸੀਂ ਘੱਟ ਟਰਮ ਵੀ ਲੈ ਸਕਦੇ ਹੋ। ਤੁਸੀਂ ਪ੍ਰਾਪਰਟੀ ਵੇਚਣੀ ਆ, ਮੈਨੂੰ ਬਾਲਾ ਕੇਅਰ ਨਹੀਂ ਪ੍ਰਿੰਸੀਪਲ ਪੇ ਆਫ ਕਰਨਾ ਕਿ ਉਹ ਇੰਟਰਸਟ ਪੇ ਆਫ ਕਰਨਾ, ਪ੍ਰਾਪਰਟੀ ਵੇਚਣੀ ਪੈਸੇ ਆ ਜਾਣ। ਬਟ ਤੁਸੀਂ ਪ੍ਰਾਪਰਟੀ ਵਿੱਚ ਰਹਿਣਾ, ਰਾਈਟ, ਤੁਸੀਂ ਪ੍ਰਾਪਰਟੀ ਪੇ ਆਫ ਕਰਨਾ ਮੰਗਦੇ ਆ, ਰਾਈਟ, ਸਾਰੀ ਲਾਈਫ ਨੂੰ ਤੁਸੀਂ ਮੋਰਗੇਜ ਪੇਮੈਂਟ ਕਰਨਾ ਮੰਗਦੇ, ਸੋ ਤਾਂ ਕਿ ਉਹ ਗੁੱਡ ਆਪਸ਼ਨ ਹੁੰਦੀ ਹੈ ਵੀ ਥੋੜੇ ਜ਼ਿਆਦਾ
ਮੋਰਗੇਜ ਕੇ ਦੇ ਸਕਦੇ ਆ ਤਾਂ ਐਟਲੀਸਟ ਪ੍ਰਿੰਸੀਪਲ ਪੇ ਆਫ ਹੁੰਦਾ Yeah. ਸਾਨੂੰ ਗਾਂ ਦੇ ਫਾਇਦਾ ਹੋਣਾ ਨਹੀਂ ਸੋ ਜੇ ਤੁਸੀਂ 1.2 ਮਿਲੀਅਨ ਦਾ ਘਰ ਲਿਆ ਸੀਗਾ ਤੇ ਤੁਸੀਂ ਵੇਰੀਏਬਲ ਰੇਟ ਤੇ ਲੈ ਲਿਆ ਤੇ ਰਾਈਟ ਨਾਓ ਹੁਣ ਤੁਹਾਡੀ ਮੋਰਗੇਜ ਪੇਮੈਂਟ ਕੱਲੀ ਇੰਟਰਸਟ ਹੀ ਕਵਰ ਕਰ ਰਹੀ ਹੈ ਸੋ ਯੂ ਹੈਵ ਅ ਇੰਟਰਸਟ ਰੇਟ ਇੰਟਰਸਟ ਓਨਲੀ ਮੋਰਗੇਜ ਤੇ 5000 ਤੁਸੀਂ ਮੰਥਲੀ ਪੇਮੈਂਟ ਦੇ ਰਹੇ ਹੋ ਲਾ ਲਓ ਸਾਲ ਦਾ ਉਹ 5000 ਜਿਹੜਾ ਤੁਸੀਂ ਦੇ ਰਹੇ ਹੋ ਇੰਨੀ ਜ਼ਿਆਦਾ ਮੋਰਗੇਜ ਪੇਮੈਂਟ ਦੇ ਰਹੇ ਹੋ ਉਹ ਮੋਰਗੇਜ ਘਟਾ ਵੀ ਨਹੀਂ ਰਹੀ ਹੈਗੀ ਰਾਈਟ so if you're living in it you're essentially paying the rent for interest only right but yeah so and ਕੱਲ ਨੂੰ ਆਪਣੀ ਇੰਟਰਸਟ ਰੇਟ ਅਨਾਉਂਸਮੈਂਟ ਆਊਗੀ right so either 1/4% ਮਤਲਬ ਵਧੂਗੇ ਕਿ ਉੱਥੇ ਸੇਮ ਰੱਖੂਗੇ so coin toss ਆ ਹਨਾ so you can't me you we can only see what we think ਬੈਂਕ ਕੈਨੇਡਾ ਬਹੁਤ ਬੰਦੇ ਕੋਲ ਇਨਸਾਈਡ ਇਨਫੋਰਮੇਸ਼ਨ ਆ ਜਦੋਂ ਨਾਲ ਗੱਲ ਕਰਦੇ ਆ ਮੈਨੂੰ ਪਤਾ ਕੀ ਹੋਊਗਾ ਮੈਨੂੰ ਪਤਾ ਕੀ ਹੋਊਗਾ ਰਾਈਟ ਦੱਸਿਆ ਸੋ ਉਹਨਾਂ ਨੇ ਇਨਫਲੇਸ਼ਨ ਦੇਖਣੀ ਹੈ ਰਾਈਟ ਜੌਬਸ ਰਿਪੋਰਟ ਦੇਖਣੀ ਹੈ ਇਨਫਲੇਸ਼ਨ ਦੇਖਣੀ ਹੈ ਉਹਨਾਂ ਦੀ 2 ਜੌਬਸ ਨੇ ਜਦੋਂ ਆਪਣੇ ਘਰ ਜਾਂਦੇ ਆ ਬਟ ਇਨਫਲੇਸ਼ਨ ਵੀ ਵੱਧ ਗਈ ਸੀ ਸੋ ਜੌਬਸ ਆਰ ਗੁੱਡ ਹਨਾ ਇਨਫਲੇਸ਼ਨ ਆਪਣੀ 8.5% ਤੋਂ 4.5% ਹੋ ਗਈ ਸੀਗੀ ਪਰ ਹੁਣ ਥੋੜੀ ਇਟ ਟੇਕਡ ਅਪ ਅ ਲਿਟਲ ਬਿਟ ਰਾਈਟ ਸੋ ਹੁਣ ਜਦੋਂ ਵਧਣ ਲੱਗ ਜਾਂਦੀ ਆ ਉਹਨਾਂ ਨੇ ਕਹਿਣਾ ਇੰਟਰਸਟ ਰੇਟ ਮੇਬੀ ਹੁਣ ਵਧਾਉਣ ਦਾ ਸੋ ਮੇਬੀ ਕੱਲ ਨੂੰ ਇੰਟਰਸਟ ਰੇਟ ਨਹੀਂ ਵੱਧਦਾ ਹੈਗਾ ਪਰ ਜੁਲਾਈ ਮੇਬੀ ਦ ਵਨ ਦੈਟ ਗੋਜ਼ ਅਪ ਡਿਪੈਂਡਿੰਗ ਔਨ ਆਲੇ ਮਹੀਨੇ ਦਾ ਇਨਫਲੇਸ਼ਨ ਡਾਟਾ ਕਿਹੋ ਜਿਹਾ ਆਉਂਦਾ ਸੋ ਹੁਣ ਲੋਕ ਮੰਗਦੇ ਨੇ ਵੀ ਇੰਟਰਸਟ ਰੇਟ ਚੱਕੇ ਰਾਈਟ ਉਹ ਮੰਗਦੇ ਮੋਰਗੇਜ ਪੇਮੈਂਟ ਥੱਲੇ ਰਹੇ ਬਟ ਕਿ ਆਪਣੇ ਇਨਫਲੇਸ਼ਨ ਵੱਧ ਗਿਆ ਫਿਰ ਗੈਸ ਗਰੋਸਰੀਆਂ ਕਾਸਟ ਆਫ ਗੁੱਡਸ ਕਾਸਟ ਆਫ ਲਾਈਫ ਇਹ ਸਾਰੇ ਚੀਜ਼ਾਂ ਵੱਧ ਜਾਂਦੀਆਂ ਰਾਈਟ ਓਵਰ ਇਨਫਲੇਸ਼ਨ ਬਹੁਤ ਡੇਂਜਰਸ ਹੁੰਦਾ ਇਹ ਓਵਰ ਟਾਈਮ ਦੱਸਦਾ ਆਪਣੀ ਇੰਟਰਸਟ ਰੇਟ ਮੋਰਗੇਜ ਪੇਮੈਂਟ ਉਹ ਤਾਂ ਅੱਜ ਦੱਸਦੀ ਆ ਬਟ ਕਿ ਆਪਾਂ ਨਹੀਂ ਕੰਟਰੋਲ ਕੀਤਾ ਇਨਫਲੇਸ਼ਨ ਨੂੰ ਰਾਈਟ ਫਿਰ ਆਪਣੀ ਲਾਈਫ all around ਸਾਰੇ ਖਰਚੇ ਵਧੂਗੇ ਸੋ ਇਹੀ ਗੱਲ ਆ ਜਾਂ ਆਪਾਂ ਹੁਣ ਜਿਹੜੇ ਹੋਮ ਓਨਰ ਆ ਉਹ ਗੱਲਾਂ ਇੰਟਰਸਟ ਰੇਟ ਮੋਰਗੇਜ ਦਾ ਹੀ ਦੇਖ ਰਹੇ ਆ ਪਰ ਹੁਣ ਜੇ ਤੁਸੀਂ ਮੋਰਗੇਜ ਤੋਂ ਇਲਾਵਾ ਜੇ ਤੁਸੀਂ ਗਰੋਸਰੀ ਸਟੋਰ ਜਾਂਦੇ ਹੋ ਸਾਰਾ ਕੁਝ ਮਹਿੰਗਾ ਹੋਇਆ ਹੁਣ $100 ਦੀ ਕਿੰਨੀ ਗਰੋਸਰੀ ਆਉਂਦੀ ਆ 5 ਸਾਲ ਪਹਿਲਾਂ ਤੁਸੀਂ $100 ਨਾਲ ਆਪਣੀ ਪੂਰੀ ਕਾਰਟ ਭਰ ਲੈਣੀ ਹੁਣ $100 ਨਾਲ exactly you get 1 maybe 2 bags of groceries right so ਕੱਲਾ ਮੋਰਗੇਜ ਦਾ ਨਹੀਂ ਆ ਓਵਰਆਲ ਉਹਨਾਂ ਨੇ ਦੇਖਣਾ ਇਕਨੋਮੀ ਦਾ ਕਿ ਇਨਫਲੇਸ਼ਨ ਡਾਊਨ ਕਰਨੀ ਆ ਆਪਾਂ ਜਿਹੜਾ ਖਰਚੇ ਜ਼ਿਆਦਾ ਵੱਧ ਰਹੇ ਆ ਉਹ ਵੀ ਘਟਾਉਣੇ ਆ ਸੋ ਕਿ ਨਹੀਂ ਇਹ ਮੰਥ ਇੱਕ ਕੱਲ ਨੂੰ ਨਹੀਂ ਚੱਕਿਆ ਫਿਰ ਨੈਕਸਟ ਮੰਥ ਪੋਸੀਬਲੀ ਦੁਬਾਰਾ ਦੇਖੋਗੇ ਐਂਡ ਰੀਅਸੈਸ ਕਰੋਗੇ ਸੋ ਐਗਜ਼ੈਕਟਲੀ ਜਿਵੇਂ ਹੁਣ 6 ਮਹੀਨੇ ਪਹਿਲਾਂ ਆਪਾਂ ਸੋਚ ਰਹੇ ਸੀਗੇ ਵੀ ਹੁਣ ਪੌਜ਼ ਹੋ ਗਿਆ ਹੁਣ ਬੰਦ ਹੋ ਗਏ ਹੁਣ ਘਟਣੇ ਆ ਹਨਾ they don't look at it like that they're going to look at month to month it changes ਜਿਹੜਾ decision ਉਹਨਾਂ ਨੇ 6 ਮਹੀਨੇ ਪਹਿਲਾਂ ਲਿਆ ਸੀਗਾ ਕਿ ਸਾਲ ਬਾਅਦ ਮੇਬੀ ਆਪਾਂ ਘਟਾਉਣ ਲੱਗ ਜਾਾਂਗੇ ਉਹ ਹਰੇਕ ਮਹੀਨੇ ਚੇਂਜ ਹੋ ਰਿਹਾ ਡਿਪੈਂਡਸ ਔਨ ਕਿ ਕਿੱਥੇ ਅੱਜ ਮਾਰਕੀਟ ਆ ਹਨਾ ਸੋ and on top of that ਹੁਣ next year outlook ਲੱਗਦਾ ਵੀ hopefully next year ਮਾਰਚ ਦੇ ਵਿੱਚ ਰੇਟਾਂ ਘਟਾ ਸਕਦੇ ਕਿ everything goes as planned inflation ਘਟਣ ਲੱਗ ਗਈ next year ਆਪਾਂ ਹੋਪ ਕਰ ਸਕਦੇ ਹਾਂ ਆਪਣੀ ਰੇਟਾਂ ਘਟ ਜਾਣ so depend karta ਵਾ where the data is but hopefully ਜੇ ਇਨਫਲੇਸ਼ਨ ਹੁਣ ਜਿਵੇਂ ਆਪਾਂ 8.5% ਤੋਂ 4.5 ਲੈ ਆਏ ਸੀਗੇ maybe another 0.25% over a good period of time until next year ਇਨਫਲੇਸ਼ਨ ਜੇ ਉਹ ਆਪਣੀ 3% ਤੋਂ ਘਟਾ ਲੈਂਦੇ ਆ ਜਾਂ 3 ਤੋਂ 2% ਹੋ ਜਾਂਦੀ ਆ the rates might start normalizing after that so ਘਟਣ ਨੂੰ rate it may very well take 2 years. It might start next year, but 0.25% ਜਦੋਂ ਘਟਣ ਲੱਗਣੇ ਆ ਉਹ 0.25% ਐਡ ਕਰਦੇ maybe 2% ਪੂਰੇ ਹੋਣ ਨੂੰ 2 ਤੋਂ 3 ਸਾਲ ਲੱਗ ਸਕਦੇ ਆ ਤੇ ਹੁਣ ਜਿਹੜੇ ਆਪਣੇ ਕਲਾਇੰਟ ਪ੍ਰਾਈਵੇਟ ਲੋਨਾਂ 'ਚ ਫਸੇ ਆ ਰਾਈਟ ਤੇ ਉਹ ਟਰਾਈ ਕਰਦੇ ਦੁਬਾਰੇ ਸਿੱਧੇ ਬੈਂਕ ਨੂੰ ਇਹ ਲੈਂਡਰ ਕੋਲੇ ਜਾਣ ਨੂੰ ਰਾਈਟ ਆਪਾਂ ਪ੍ਰਾਈਵੇਟ ਲੋਨਾਂ ਦੀ ਗੱਲ ਕਰੀਏ ਉਹ ਤਾਂ ਆਪਣੇ 10 ਤੋਂ 20% ਦੇ ਵਿੱਚ ਵੀ ਕਈ ਲੋਨ ਹੈਗੇ ਆ ਬੰਦੇ ਨੂੰ ਚੱਕਿਆ ਤੇ ਜਿਹੜਾ ਇੱਕ ਹੀ ਕਰ ਚੱਕਿਆ ਡਿਫਰੈਂਟ ਆ ਬਜਾਏ 4 5 6 ਕਰ ਚੱਕਿਆ ਪ੍ਰਾਈਵੇਟ ਲੋਨਾਂ ਤੇ ਬਹੁਤ ਔਖੇ ਬੈਠੇ ਆ ਰਾਈਟ ਉਹ ਸਿਚੁਏਸ਼ਨ ਉਹ ਕਿਵੇਂ ਇਹ ਲੈਂਡਰ ਆ ਸਕਦਾ ਬਹੁਤ ਡਿਪੈਂਡ ਕਰਦਾ ਹਨਾ ਉਹਨਾਂ ਦੇ ਹੁਣ ਕੀ ਚੇਂਜ ਹੋਇਆ ਵਾ ਸੋ ਜੇ ਉਹਨਾਂ ਦੀ ਇਨਕਮ ਲੈਵਲ ਪਹਿਲਾਂ ਉਹ ਬੀ ਲੈਂਡਰ ਨਾਲ ਕਿਉਂ ਗਏ ਸੀਗੇ ਕੀ ਸੀਗਾ ਉਹਨਾਂ ਦਾ ਜੇ ਇਨਕਮ ਉਹਨਾਂ ਦੀ ਗੁੱਡ ਸੀਗੀ ਪਰ ਇਕੱਲਾ ਕ੍ਰੈਡਿਟ ਬੈਡ ਸੀਗਾ ਉਹਨਾਂ ਨੇ ਉਹ ਫਿਕਸ ਕੀਤਾ ਔਰ ਪਹਿਲਾਂ ਇਨਕਮ ਘੱਟ ਸੀਗੀ ਹੁਣ ਉਹਨਾਂ ਦੀ ਮੇਬੀ 50,000 ਤੋਂ ਇਨਕਮ ਲੱਖ ਬਣ ਗਈ ਆ ਰਾਈਟ ਥਿੰਗਸ ਹੈਵ ਚੇਂਜਡ
that's when you can make that move. ਪਰ ਜੇ ਓਵਰਆਲ ਐਪਲੀਕੇਸ਼ਨ 'ਚ ਕੋਈ ਚੇਂਜ ਨਹੀਂ ਆਇਆ ਹੈਗਾ, ਪਲੱਸ ਹੁਣ ਜਿਹੜੀ ਮਾਰਕੀਟ ਕੰਡੀਸ਼ਨ ਚੇਂਜ ਹੋ ਗਈ ਆ, ਅਪਰੇਜ਼ਲ ਥੱਲੇ ਆ ਗਏ, ਮੇਬੀ ਦੇ ਕੈਨਟ ਕੁਆਲੀਫਾਈ। ਪਰ ਜਦੋਂ ਤੁਸੀਂ ਰੀਅਲ ਸਟੇਟ ਲੈਂਦੇ ਹੋ ਜਾਂ ਕੋਈ ਵੀ ਇਨਵੈਸਟਮੈਂਟ ਦਾ ਡਿਸੀਜਨ ਕਰਦੇ ਹੋ ਹੈ ਨਾ, ਉਹਦੇ ਵਿੱਚ ਰਿਸਕ ਹੁੰਦਾ। ਸੋ ਜਦੋਂ ਤੁਸੀਂ ਉਹ ਕੰਟਰੈਕਟ ਤੇ ਸਾਈਨ ਕੀਤੇ ਆ, you take on that risk. So anything happens in the future, ਕਰ ਲੈ deposit ਦੇਤੀ, yeah, that's your property, commit ਹੋ ਗਏ ਤੁਸੀਂ, commit ਹੋ ਗਏ। ਜਦੋਂ ਤੁਸੀਂ mortgage document ਤੇ private ਨਾਲ ਸਾਈਨ ਕਰਤੇ, commit ਹੋ ਗਏ, ਉਹ ਤੁਸੀਂ ਦੇਣੇ ਪੈਣੇ ਆ ਤੁਹਾਨੂੰ। some of the different costs ਆਪਣੇ private loan ਤੇ conventional mortgage ਤੇ? So private mortgages usually ਉਹਤੇ upfront cost ਹੁੰਦੀ ਆ, so it can be anywhere from percent and a half, ਤੇ ਪ੍ਰਾਈਵੇਟ ਮੋਰਗੇਜਾਂ ਯੂਜੂਅਲੀ, ਸੋ ਬੈਂਕ ਹੁੰਦਾ ਇੰਸਟੀਟਿਊਸ਼ਨ ਹੈ ਨਾ, ਉਹਦੇ ਵਿੱਚ ਉਹਨਾਂ ਨੇ ਡਿਪੋਜ਼ਿਟ ਲੈਣੇ ਆ ਤੁਹਾਡੇ ਤੋਂ, ਮੇਰੇ ਤੋਂ, 150 ਹੋਰ ਬੰਦਿਆਂ ਤੋਂ ਡਿਪੋਜ਼ਿਟ ਲੈ ਕੇ ਜਿਹੜਾ $1,00,000 ਇਕੱਠਾ ਹੋਇਆ ਜਾਂ $1 million ਇਕੱਠਾ ਹੋਇਆ, ਉਹਨਾਂ ਨੇ ਲੈਂਡ ਕਰਨਾ ਕਸਟਮਰ ਨੂੰ, ਉਹਨਾਂ ਦੇ ਬਾਇਰ ਨੂੰ ਫॉर ਮੋਰਗੇਜ, ਤੇ ਸਾਨੂੰ ਉਹਦਾ ਸੇਵਿੰਗਸ ਡਿਪੋਜ਼ਿਟ ਰੇਟ ਔਰ GIC, ਤੇ ਬੈਂਕ ਉਹਦੇ ਵਿੱਚੋਂ ਜਿਹੜਾ ਮਾਰਜਨ ਹੁੰਦਾ ਉਹ ਬਣਾਉਂਦੀ ਹੈ ਨਾ। ਜਦੋਂ ਤੁਸੀਂ ਪ੍ਰਾਈਵੇਟ ਜਾਂਦੇ ਹੋ, ਉਹਦੇ ਵਿੱਚ ਮੇਬੀ 2 ਪਾਰਟਨਰ ਲਾਈਕ ਯੂ ਐਂਡ ਆਈ, ਸਾਡੇ ਕੋਲੇ ਹੈਗੇ ਆ $2-3 ਲੱਖ, ਅਸੀਂ ਪ੍ਰਾਈਵੇਟ ਮੋਰਗੇਜ 'ਚ ਦੇਣਾ ਵਾ, ਰਾਈਟ, we take on a lot more risk, so that's why we charge bigger, because we're not an institution, ਹੈ ਨਾ। ਸਾਡੇ ਕੋਲੇ short term ਹੀ ਹੁੰਦਾ, ਇਹ short term ਹੁੰਦਾ, 30 ਸਾਲ ਦਾ 20 ਸਾਲ ਦਾ ਕੋਈ ਨਹੀਂ, ਇਹਨਾਂ ਦਾ 1-2 ਸਾਲ ਹੀ, 6 ਮਹੀਨੇ 1 ਸਾਲ। ਸੋ ਇੱਕ ਤਾਂ ਇੰਟਰਸਟ ਰੇਟ ਵੱਧ ਚਾਰਜ ਕਰਨਾ, ਪਲੱਸ ਜਿਹੜੇ ਬ੍ਰੋਕਰ ਨੇ ਉਹ ਡਿਊ ਡਿਲੀਜੈਂਸ ਕਰਨੀ ਆ, ਸਾਨੂੰ ਬੰਦੇ ਲੱਭ ਕੇ ਦੇਣੇ ਆ ਜਿਨ੍ਹਾਂ ਨੂੰ ਅਸੀਂ ਪੈਸੇ ਦੇਣੇ ਆ, ਉਹਦੀ ਉਹਨਾਂ ਨੇ ਫੀ ਲੈਣੀ ਆ, could be 1%, could be 2% or more। ਤੇ ਕਲਾਇੰਟ ਨੇ, ਸੈਲਰ ਤੇ ਉਹਦੇ ਜਿਹਨੇ ਲੋਨ ਦੇਣਾ ਤੇ ਆਪਦੇ ਵੀ ਲਾਇਰ ਫੀ ਦੇਣੇ, ਉਹਨਾਂ ਦੋਨਾਂ ਦੇ ਲਾਇਰ ਫੀ ਦੇਣੇ, ਐਗਜ਼ੈਕਟਲੀ, ਕਰਕੇ ਉਹ ਚਾਰਜ ਟਾਈਟਲ ਤੇ ਪਾਉਣਾ। ਹੁਣ ਤੇਰੀ ਪ੍ਰਾਪਰਟੀ ਤੇ ਐਕੁਇਟੀ ਹੈਗੀ ਆ 6 ਲੱਖ 8 ਲੱਖ ਪੇ ਆਫ ਆ, ਉਹਦੇ ਚਾਰਜ ਪਾਉਣਾ, ਜਿਹੜਾ ਤੈਨੂੰ ਲੋਨ ਦਿੰਦਾ ਉਹਦੀ ਸੇਫਟੀ ਨੈਟ ਹੈਗੀ ਆ ਤੇਰੀ ਪ੍ਰਾਪਰਟੀ ਦੇ ਵਿੱਚ, ਐਗਜ਼ੈਕਟਲੀ, ਯਾ, ਸੋ ਉਹਦਾ ਲੋਨ ਦਾ ਪਾਉਣ ਦਾ ਤੇਰਾ ਖਰਚਾ। ਐਗਜ਼ੈਕਟਲੀ, ਸੋ ਇਟ ਕੈਨ ਬੀ ਅ ਡੇਂਜਰਸ ਗੇਮ, ਬਿਕਾਜ਼ ਜੇ ਰਿਨਿਊਲ ਆ ਜਾਂਦਾ ਵਾ ਤੇ ਪ੍ਰਾਈਵੇਟ ਮੋਰਗੇਜ ਵਾਲਾ ਤਾਂ ਕਾਲ ਕਰ ਸਕਦਾ ਵਾ ਕਿ ਆਈ ਨੀਡ ਮਾਈ ਮਨੀ ਬੈਕ, ਟਰਮ ਤੁਹਾਡੀ ਪੂਰੀ ਹੋ ਗਈ ਸਾਲ ਦੀ, ਹੈ ਨਾ, ਦੇ ਮੇ ਨਾਟ ਬੀ ਵਿਲਿੰਗ ਟੂ renew it, or if they're renewing it, ਉਹਨਾਂ ਨੂੰ ਵੱਧ ਚਾਹੀਦੇ ਆ, ਜੇ GIC 'ਚ ਉਹਨਾਂ ਨੂੰ 6% ਮਿਲ ਰਿਹਾ, why would they give you risk on you? Exactly, so ਇੱਕ ਤਾਂ ਰੇਟ ਵੱਧ ਸਕਦੇ ਆ, ਪਲੱਸ ਉਹਨਾਂ ਨੇ ਮੇਬੀ ਦੇ ਵਾਂਟ ਰੀਕੁਆਲੀਫਾਈ, ਉਹਨਾਂ ਨੂੰ ਲੱਗ ਰਿਹਾ ਕਿ ਨਹੀਂ, ਆਹ ਪ੍ਰਾਪਰਟੀ ਦੀ ਵੈਲਿਊ ਬਹੁਤ ਘੱਟ ਗਈ ਆ, ਐਕੁਇਟੀ ਨਹੀਂ ਰਹੀ ਹੈਗੀ, ਕਿਉਂਕਿ ਅਸੀਂ ਸੈਕੰਡ ਪੋਜੀਸ਼ਨ ਤੇ ਆ, ਪਹਿਲਾਂ ਸਾਡੇ ਤੋਂ ਬੈਂਕ ਆਉਂਦਾ ਵਾ, ਤਾਂ ਜੇ ਤੁਸੀਂ ਫੋਰਕਲੋਜ਼ਰ 'ਚ ਜਾਂਦੇ ਆ, ਜਾਂ ਬੈਂਕ ਨੇ ਆਪਣਾ ਪਹਿਲਾਂ ਕੱਟ ਲੈਣਾ, ਜੇ ਬੈਂਕ ਪੇ ਆਊਟ ਹੋ ਗਿਆ, ਸਾਡਾ ਜੇ ਜਿੰਨਾ ਅਸੀਂ ਲੈਂਡ ਕੀਤਾ ਵਾ ਸਾਨੂੰ ਪੂਰੇ ਨਹੀਂ ਮਿਲਣੇ ਜਾਂ ਕੁਝ ਰਹਿਣਾ ਨਹੀਂ, we're at risk, so they might not be willing to. No, ਉਹਨੇ ਆਪਦੇ ਬਾਰੇ ਸੋਚਣਾ first and foremost, everyone the situation ਆਇਆ। Yeah, you and I, like even the buyer, ਜੇ ਉਹਨਾਂ ਕੋਲ ਕੈਸ਼ ਹੈਗਾ, ਤੁਸੀਂ ਕਿਸੇ ਨੂੰ ਦਿੰਨੇ ਹੋ, ਤੁਸੀਂ ਆਪਣੇ ਪੈਸੇ ਦੀ ਕੇਅਰ ਤਾਂ ਕਰਨੀ ਹੈ ਨਾ। ਜੇ ਤੁਹਾਨੂੰ ਹੁਣ ਇਹ ਲੱਗਦਾ ਜੇ ਤੁਸੀਂ ਆਪਣੇ ਗੁਆਂਢੀ ਨੂੰ ਪੈਸੇ ਦਿੱਤੇ ਆ ਤੇ ਤੁਹਾਨੂੰ ਗੁਆਂਢੀਆਂ ਦਾ ਪਤਾ ਵਾ ਵੀ ਇਹਨਾਂ ਦਾ ਘਰ ਫੋਰਕਲੋਜ਼ਰ ਹੋ ਰਿਹਾ, ਤੁਹਾਨੂੰ ਆਪ ਨੂੰ ਹੋਊਗਾ ਵੀ ਮੈਨੂੰ ਪੈਸੇ ਮੇਰੇ ਵਾਪਸ ਚਾਹੀਦੇ ਆ, ਰਾਈਟ? ਸੋ ਇਟਸ ਦ ਸੇਮ ਥਿੰਗ, ਸਾਰਿਆਂ ਨੂੰ ਆਪਦੇ ਪਿਆਰੇ ਪੈਸੇ ਆਪ ਨੂੰ ਪਿਆਰੇ ਹੁੰਦੇ ਆ। ਵੈਰੀ ਵੈਲ ਸੈਡ। ਯਾ, ਐਂਡ ਆਪਣੀ ਇੱਕ ਹੋਰ ਗੱਲ ਆਪਾਂ ਨਹੀਂ ਕੀਤੀ ਸੀ ਅੱਜ, ਆਪਣਾ ਮੋਰਗੇਜ ਸਪੈਸ਼ਲਿਸਟ, ਜਿਹੜੇ ਸਾਰੇ ਬੈਂਕ ਨਾਲ ਆਈ ਗੈਸ ਗੱਲ, ਮੋਰਗੇਜ ਬ੍ਰੋਕਰ ਤੇ ਸਪੈਸ਼ਲਿਸਟ, ਰਾਈਟ? ਜਿਹੜਾ ਇੱਕ ਬੈਂਕ 'ਚ ਕੰਮ ਕਰਦਾ ਤੇ ਜਿਹੜਾ ਬ੍ਰੋਕਰ ਸਾਰੇ ਬੈਂਕਾਂ ਨਾਲ ਕੰਮ ਕਰਦਾ। ਯਾ, ਸੋ ਬ੍ਰੋਕਰ ਜਿਵੇਂ ਨਾਂ ਹੋ ਗਿਆ ਬ੍ਰੋਕਰ, ਉਹ ਬ੍ਰੋਕਰ ਦੇ ਡੀਲ ਕਰਦੇ ਆ, ਸੋ ਇਟਸ ਅ ਥਰਡ ਪਾਰਟੀ, ਸੋ they do your one credit check, they'll go to different lenders, ਕੋਈ ਬੀ ਲੈਂਡਰ ਹੋ ਗਏ, ਪ੍ਰਾਈਵੇਟ ਹੋ ਗਏ, ਬੈਂਕਸ ਹੋ ਗਏ, ਉਹਨਾਂ ਨਾਲ ਤੁਹਾਨੂੰ ਬੈਸਟ ਡੀਲ ਉਹ ਲੱਭ ਕੇ ਉਹ ਲੈਂਡ ਮੋਰਗੇਜ ਦਵਾਉਂਦੇ ਆ। ਵਿਦ ਮੋਰਗੇਜ ਸਪੈਸ਼ਲਿਸਟ ਮੈਂ ਰਾਇਲ ਬੈਂਕ ਨਾਲ ਆ, ਮੈਂ ਇਕੱਲੀ ਰਾਇਲ ਬੈਂਕ ਮੋਰਗੇਜਾਂ ਹੀ ਕਰਦਾ, ਸੋ I can't do a TD mortgage or so. ਤੇ RBC ਦੇ ਬ੍ਰੋਕਰ ਨਹੀਂ ਕਰ ਸਕਦੇ, right? Exactly. One special exception. So yeah, so with Royal Bank mortgages, ਸਾਡੇ ਡਿਫਰੈਂਟ ਪ੍ਰੋਗਰਾਮ ਹੁੰਦੇ ਆ ਕਿ ਅਸੀਂ ਲੈਂਡ ਕਰ ਸਕਦੇ ਆ ਆਪਣੇ ਕਲਾਇੰਟਾਂ ਨੂੰ ਜਾਂ ਨਵੇਂ ਕਲਾਇੰਟਾਂ ਨੂੰ, ਜਿਹੜੇ ਬ੍ਰੋਕਰ ਦੇ ਵਨਿਓ ਐਕਸੈਸ ਨਹੀਂ ਹੈਗਾ ਉਹਨਾਂ ਕੋਲੇ, so they don't have access to RBC mortgages. So ਜੇ ਤੁਸੀਂ RBC ਦੀ mortgage ਲੈਣੀ ਆ,
we're the only ones that can do it. No, and baad mein number thalle pa dunga. Zarur Jazz nu phone karo, any mortgage questions. Yeah. Right, knowledge apne bande di bahut hai gaya. Yeah. And I appreciate you having me on the show today. Thank you, man. Thank you for having me. Yeah. Look forward to seeing you again. Thank you.